ਪ੍ਰਸਾਦ ਸੱਚ ਹੋਏ ਵਾਹਿਗੁਰੂ ਜੀ ਕੀ ਫਤਿਹ ਵਿਘਨ ਬਿਨਾਸ਼ਨ ਸੋਏ ਵਾਹਿਗੁਰੂ ਜੀ ਕੀ ਫਤਿਹ ਵਿਘਨ ਬਿਨਾਸ਼ਨ ਸੋਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਬਾਲਾ ਸੰਦੁਰ ਵਾਚ ਚੌਪਈ ਕਹਿ ਬਾਲਾ ਸ੍ਰੀ ਅੰਗਦ ਸੁਣੀਏ ਸ੍ਰੀ ਗੁਰ ਕਥਾ ਬਿਮਲ ਗੁਣ ਗੁਣੀਏ ਭਈ ਭੋਰ ਨਿਜ ਦਾਸ ਬੁਲਾਇਆ ਦਿਜ ਬਰ ਸਦਨ ਜਾਹ ਤੂੰ ਧਾਇਆ ਕਹਿ ਬਾਲਾ ਸ੍ਰੀ ਅੰਗਦ ਸੁਣੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ
आप जी सत्संगत दिया कड़िया का सुख माण रहे हो। सच्चे पातशाह जी की तुर की बाणी का कीर्तन आप जी ने प्यार श्रद्धा नाल सरवण किया है। महाराज जी के चलते हुए पवित्र इतिहास की लड़ीवार कथा आओ प्यार श्रद्धा नाल सरवण करिए। जगत गुरु जी का आगमन होया है, ये खुशियां भरिया समा सिख जगत के अंदर सच्चे पातशाह जी का आगमन पुरब बहुत वड्डे पद्धर ते मनाया जाता है। साडा इतिहास कहिंदा है कि गुरु अंगद साहब जी महाराज जगत गुरु गुरु नानक देव सच्चे पातशाह जी का प्रकाश पुरब खडूर साहब दे विच बहुत वड्डे पद्धर ते मनाया करदे सी। इउं सारे गुरु साहिब महाराज जी का पुरब बहुत इकट्ठ दे सहत सिख संगतां नूं प्रेरणा करके मनाउंदे। छेवें पातशाह जी भाई गढ़िया जी वर्गे ब्रह्म ग्यानी गुरसिखां नूं थावां थावां ते भेज करके हिंदुस्तान दे कोने कोने विच जगत गुरु गुरु नानक साहिब जी महाराज का प्रकाश पुरब मनाया करदे। जिस समय साडा राज सीगा शेरे पंजाब महाराजा रणजीत सिंह साहिब जिक्र करदे ही है साडी तवारीख के गुरु साहिब जी दे प्रकाश पुरब तो एक महीना पहला जशन शुरू हो जाते सी महाराज दे पुरब की खुशी दे। फिर एक महीना बाद तक भी ये जशन जिहड़े सी ना जारी रहिंदे सन अमृतसर साहिब दे अंदर। ते जिस दिन धन गुरु नानक साहिब जी का प्रकाश पुरब हुंदा सीगा शेरे पंजाब महाराजा रणजीत सिंह साहिब वड्डे वड्डे कैदियां दियां सजावां माफ कर देंदे सी, जेलां वेलियां कर देंदे सी कि अज जगत गुरु जी का प्रकाश पुरब है। ते उन्हां नूं वी साध संगत जी इस दिन नवां जीवन जीउण दी सेध प्राप्त हुंदी। महाराज सच्चे पातशाह जी दे प्रकाश पुरब की कथा कल दे दीवान विच आई है। धन गुरु कलगीधर साहब जी महाराज ने लिखिया है, तीन बेदियन की कुल बिखै प्रगटे नानक राय सब सिखन को सुख दए जह तह पए सहाए। सच्चे पातशाह जी महाराज का नामकरण जिवें हुण हुंदा है वह प्रसंग आवेगा। कविराज जी ने प्रसंग की प्रारंभता करदिया होया निम्रता सहित बेनती की सी कि ऐ श्रोता जनों मेरी कविता विच बहुत कोई वड्डे चंगे लक्षण ते गुण है नहीं गे, पर एक गुण हैगा इस कविता विच कि ये गुरु नानक साहब जी दे जस नाल भरी हुई है। सच्चे पातशाह जी का पवित्र उज्जल जस है इस कविता विच। फिर प्रमाण दिता कहिंदे जिहड़ा दरिया हुंदा है ना वगदा जिवें गंगा ही ला लो, ते गंगा दरिया विच हुण इशनान करदे है ते जिन्हां नूं प्यास लगी ओह त्रेह मेट लैंदे पाणी पी करके। ते जे कोई कहे कि दरिया बड़ा विंगा टेढ़ा चलदा है ते मैं नहीं इहदे च इशनान करना, मैं नहीं इहदा पाणी पीणा। कविराज कहिंदे आ इहदा विंगा टेढ़ा पुणा इह है कि मेरी कविता दे दूषण ना वेखिओ, ਉਹਦੇ ਵਿੱਚ ਤੁਸੀਂ ਕੋਈ ਜਿਹੜੇ ਆ ਨਾ ਅਲੰਕਾਰ ਨਾ ਲੱਭਣ ਲੱਗ ਜਿਓ, ਬਸ ਇਹਦੇ ਵਿੱਚ ਇਹ ਹੀ ਵੇਖਿਓ ਕਿ ਗੁਰੂ ਨਾਨਕ ਸਾਹਿਬ ਜੀ ਦੇ ਉੱਜਲ ਜਸ ਰੂਪੀ ਜਲ ਨਾਲ ਭਰੀ ਹੋਈ ਹੈ ਕਵਿਤਾ ਰੂਪੀ ਦਰਿਆ, ਅਤੇ ਇਹਦੇ ਵਿੱਚ ਤੁਸੀਂ ਸ਼ਰਧਾ ਨਾਲ ਇਸ਼ਨਾਨ ਕਰੋਗੇ ਅਤੇ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਦੀਦਾਰ ਹੋਵੇਗਾ। ਸੱਚੇ ਪਾਤਸ਼ਾਹ ਦੇ ਸਰਵਣ ਦਰਸ਼ਨ ਨੇ ਗੁਰੂ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਗਰਭਾਸ ਨਾ ਭਰਿਆ ਰੇ। ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਰਾਏ ਭੋਏ ਦੀ ਤਲਵੰਡੀ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਇਸ ਫਾਨੀ ਸੰਸਾਰ ਦੇ ਉੱਤੇ ਸਤਿਗੁਰੂ ਆਪਣਾ ਸਰਗੁਣ ਰੂਪ ਲੈ ਕਰਕੇ ਆਏ ਹੈ। ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਸਿੱਖਾਂ ਦਾ ਸਤਿਗੁਰੂ ਜੀ ਨੇ ਨੀਂਹ ਪੱਥਰ ਰੱਖਿਆ, ਸਿੱਖ ਧਰਮ ਦੇ ਬਾਨੀ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਵੇਂ ਅੱਗੇ ਕਵੀ ਰਾਜ ਕਥਾ ਕਹਿੰਦੇ ਨੇ ਆਓ ਸਰਵਣ ਕਰੀਏ।
महाराज जी का ध्यान करते हुए आखो जी सतनाम श्री वाहे गुरु साहेब जी सतनाम श्री वाहे गुरु साहेब जी सतनाम श्री वाहे गुरु साहेब जी श्री बाला संदरवाच बाला भाई बाला जी संदरवाच संधु गोत दे जो हन भाई बाला जी ओ इतिहास कह रहे ने चौपाई कह बाला श्री अंगद सुनिए भाई बाला जी कह रहे है गुरु अंगद साहब जी महाराज सुनना करो श्री गुर कथा बिमल गुन गुनिए सतगुरु गुरु नानक देव सच्चे पातशाह जी दी जीवन कथा बड़ी ही उज्जल है इस तरह गुणा दे सहत महाराज इस नु विचार ना करिए भई भोर निज दास बुलाया साध संगत जी अमृत वेले महाराज जी दा आगमन होया है पूर्णमासी दी रात ते जदों सवेर होई है ते बाबा कालू जी ने अपना एक सेवक कोल बुलाया दिज बर सदन जाह तू ताया कहा सेवक नू के ब्राह्मण दे घर पंडित जी दे घर बड़ी छेती नाल पाई जाना कर दैवक जो हर दयाल परवीना जो पंडित जी पंडित हरदयाल जी हन बड़े ही सियाने अन हो ताहे बिलंब बिहीना तेरी तो बिना भाव छेती नाल ओना नू लै करके आउना कर सुनत दास दिज सदन सो जाई ता सुन करके जेड़ा सेवक सी ना ओ पंडित जी दे घर नू चल पिया दर पर तष्ट गुहार सुनाई ते पंडित हरदयाल जी दे दर दे उते आ करके उची आवाज दित्ती श्रुतवा बचन बिपर हर जदों पंडित हरदयाल जी दे कन्ना विच आवाज सुनी है आले दर निकसो तत्काला अपने घर दा बूहा खोल के पंडित हरदयाल जी बाहर आ गए दिज जू कालू मुझे है पठाया पंडित जी मैनू बाबा कालू जी ने भेजे आए चलो आप तत्काल बुलाया चलो आप छेती बहुत जल्दी ही ओना ने आप जी नू बुलाया ए कह दिज हूं आमो कर पूजा पंडित हरदयाल जी कहन लगे के मैं पूजा कर रहा हां ते पूजा करके आउंदा हां बाहर करूं नह कार्ज दूजा पूजा तो बाद मैं कोई होर दूसरा कार्ज जेड़ा है ओ नहीं करांगा सुन उत्तर को तिहशिन दासा ते समय उत्तर सुन करके पंडित हरदयाल जी दा जो सेवक भेजिया है बाबा कालू जी ने कालू पास करी अरदासा आ करके बाबा कालू जी दे कोल बेनती सुना दित्ती घटी पांच लाओ अरुणा करके के पंडित जी ने कहा के पांच क घड़ियां तक मैं पूजा करके आयो द्विज शुभ शगुन बिचर के मैं आवांगा इस तरह पंडित हरदयाल जी ना ते ठीक पूजा करन तो बाद सुबह समा विचार करके ते महाराज जी दे घर वाल नू चल पए ने कालू को स्वस्तैन सुनायो हुण पंडित हना इस करके ए साध संगत जी रीत सीगी के ए ब्राह्मण आशीर्वाद देंदे हुंदे सी पर सच्चे पातशाह जी ने फिर ए सब रीतियां हटाईयां ने के आशीर्वाद लैणी है तां सब तो वड्डे हन अकाल पुरख वाहिगुरु निरंकार दी ही आशीर्वाद लैनी सो सच्चे पातशाह जी ने जो सिद्ध सन ना सिद्धां दा भी बोला सीगा के आदेश आदेश कहिंदे हुंदे सी तां सच्चे पातशाह जी महाराज ने ते समय सिद्धां नूं वी जिहड़ा ना आदेश दा बोला इस तरह कहा सी कि संत सभा जयकारो तिस आगह रहरास हमारी साचा अपर अपारो महाराज ने कहा सी सिद्धो असीं तां उह सच्चे अगे नमस्कार करदे हां ते उहदी आशीर्वाद ही मंगदे हां ते तुसीं संतां दी सभा हो ना नाम दे रसीए हो इस करके तुहानूं सारिआं नूं वी साडी नमस्कार है इस तरह संत सभा जयकारो शब्द कहे है सिद्धां नूं संत शब्द वरते है महाराज जी इन्ना माण वी दिंदे है सत्कार वी दिंदे है क्योंकि सिद्ध उह आम हस्तियां नहीं सीगियां उह तां बड़े रसीए सीगे पर दिशा तो भटके हुए सन दिशा उन्होंने जगत गुरु जी ने दिती है महाराज सच्चे पातशाह ने सही मार्ग दिखाया है पंडित हरदयाल जी ने
ਭਾਵੇਂ ਕਿ ਆਪ ਹੁਣ ਕਥਾ ਵਿੱਚ ਸੁਣ ਰਹੇ ਹੋ ਕਿ ਆ ਕੇ ਆਸ਼ੀਰਵਾਦ ਦਿੱਤੀ ਹੈ ਪੰਡਿਤ ਜੀ ਨੇ, ਪਰ ਜਦੋਂ ਜਗਤ ਗੁਰੂ ਜੀ ਦਾ ਦਰਸ਼ਨ ਕਰਨਗੇ ਉਦੋਂ ਪੰਡਿਤ ਜੀ ਨੂੰ ਪਤਾ ਲੱਗ ਜਾਣਾ ਹੈ ਕਿ ਇਹ ਸਭ ਤੋਂ ਹੀ ਵੱਡੇ ਨੇ ਜਿਹੜੇ ਆ ਗਏ ਨੇ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਨੂੰ ਤਾਂ ਪੰਡਿਤ ਜੀ ਵੱਡੇ ਥਾਂ ਤੇ ਹੁੰਦਿਆਂ ਆਸ਼ੀਰਵਾਦ ਕਹਿ ਰਹੇ ਨੇ, ਦੇਖ ਉਸ਼ਾਹ ਕੋ ਉਰ ਹੁਲਸਾਇਓ, ਤੇ ਵੇਖਿਆ ਹੈ ਉਤਸ਼ਾਹ ਬਾਬਾ ਕਾਲੂ ਜੀ ਦੇ ਚਿਹਰੇ ਤੇ ਖੁਸ਼ੀ, ਤੇ ਖੁਸ਼ੀ ਵੇਖ ਕੇ ਪੰਡਿਤ ਜੀ ਬੜੇ ਪ੍ਰਸੰਨ ਹੋਏ ਕਿ ਬਾਬਾ ਕਾਲੂ ਜੀ ਬੜੇ ਖੁਸ਼ੀ ਵਿੱਚ ਹਨ। ਦੋਹਰਾ ਦਜਬਰ ਕੋ ਲੈ ਅਜਰ ਮਹਿ, ਤੇ ਸਮੇਂ ਪੰਡਿਤ ਜੀ ਨੂੰ ਆਪਣੇ ਘਰ ਦੇ ਵਿਹੜੇ ਵਿੱਚ ਲੈ ਆਏ, ਸਾਦਰ ਆਸਨ ਦਾਸ, ਬੜੇ ਸਤਿਕਾਰ ਨਾਲ ਸੋਹਣਾ ਆਸਨ ਡਾ ਦਿੱਤਾ, ਬਿਠਾਇਓ ਬਹੁ ਭਾਉ ਕਰ, ਬੜਾ ਪਿਆਰ ਕਰਕੇ ਬਿਠਾਇਆ, ਆਪ ਬੈਸ ਤਿਸ ਪਾਸ, ਆਪ ਬਾਬਾ ਕਾਲੂ ਜੀ ਬੈਠ ਗਏ ਨੇ ਕੋਲ, ਚੌਪਈ ਕਹਿ ਕਾਲੂ ਸੁਨ ਸ਼੍ਰੋਣ ਦਜਿੰਦੂ, ਤੇ ਸਮੇਂ ਕਹਿਣ ਲੱਗੇ ਬਾਬਾ ਕਾਲੂ ਜੀ, ਹੇ ਪੰਡਿਤ ਹਰਦਿਆਲ ਜੀ ਸੁਣਨਾ ਕਰੋ ਕੰਨਾਂ ਵਿੱਚ, ਦਇਓ ਸਦਨ ਮਮ ਤਾਤ ਗੋਬਿੰਦੂ, ਮੇਰੇ ਘਰ ਵਿੱਚ ਵਾਹਿਗੁਰੂ ਨੇ ਪਰਮੇਸ਼ਰ ਨੇ ਪੁੱਤਰ ਦੇਣਾ ਕੀਤਾ ਏ, ਮੁਝ ਪਰ ਨਿਜ ਅਨੁਕੰਪਾ ਧਾਰੋ, ਮੇਰੇ ਉੱਤੇ ਤੁਸੀਂ ਹੁਣ ਐਸੀ ਕਿਰਪਾ ਜਿਹੜੀ ਆ ਉਹ ਕਰਨਾ ਕਰੋ, ਸੋਧ ਮਹੂਰਤ ਲਗਨ ਵਿਚਾਰ ਹੋ, ਸੋ ਸੋਧ ਕਰਕੇ ਨਾ ਮਹੂਰਤ ਲਗਨ ਆਦਿਕ ਦੀ ਵਿਚਾਰ ਜਿਹੜੀ ਆ ਕਰ ਲਵੋ, ਭੇਦ ਸ਼ੁਭਾ ਸ਼ੁਭ ਸਭ ਲਖ ਲੀਜੈ, ਸ਼ੁਭ ਕੀ ਹੈ ਭਾਵ ਚੰਗਾ ਕੀ ਹੈ ਮਾੜਾ ਕੀ ਹੈ ਇਹ ਸਾਰਾ ਭੇਦ ਜਿਹੜਾ ਹੈ ਲਖ ਲੈਣਾ ਕਰੋ, ਜਾਣ ਲੈਣਾ ਕਰੋ, ਭਾਵ ਪੱਤਰੀ ਇਸ ਕੀ ਲਿਖ ਦੀਜੈ, ਤੇ ਮੇਰੇ ਪੁੱਤਰ ਦੀ ਜਿਹੜੀ ਜਨਮ ਪੱਤਰੀ ਹੈ ਨਾ ਉਹ ਪੰਡਿਤ ਜੀ ਤੁਸੀਂ ਲਿਖ ਦੇਣਾ ਕਰੋ, ਕੁੰਕਮ ਕਾਗਦ ਕਾਲੂ ਅਨਾ ਅਨਹੋ, ਤੇ ਸਮੇਂ ਕਿਹਾ ਪੰਡਿਤ ਹਰਦਿਆਲ ਜੀ ਨੇ ਕਿ ਬਾਬਾ ਕਾਲੂ ਜੀ ਕੇਸਰ ਤੇ ਕਾਗਜ਼ ਜਿਹੜਾ ਨਾ ਉਹ ਲੈ ਆਉਣਾ ਕਰੋ, ਗਣਪਤ ਪੂਜ ਗ੍ਰਹਿਣ ਸਨਮਾਨ ਹੋ, ਤੇ ਇਸ ਪ੍ਰਕਾਰ ਗਣਪਤੀ ਕਹਿੰਦੇ ਆ ਗਣੇਸ਼ ਨੂੰ, ਕਿਉਂਕਿ ਹਿੰਦੂ ਮਤ ਮੁਤਾਬਕ ਸਭ ਕਾਰਜਾਂ ਦੇ ਆਰੰਭ ਵਿੱਚ ਗਣੇਸ਼ ਦੀ ਪੂਜਾ ਹੁੰਦੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਸਭ ਰੀਤਾਂ ਹਟਾਉਣਗੇ ਗਰੀਬ ਨਿਵਾਜ ਸਤਿਗੁਰੂ। ਸੋ ਪੰਡਿਤ ਜੀ ਨੇ ਕਿਹਾ ਹੈ ਕਿ ਸਾਰੀ ਪੂਜਾ ਦੀ ਸਮੱਗਰੀ ਜਿਹੜੀ ਆਦਿਕ ਹੈ ਉਹ ਲੈ ਆਵੋ, ਬਾਲਕ ਸ਼ਬਦ ਲੈ ਜੋ ਜਨਮਾ, ਪੰਡਿਤ ਜੀ ਕਹਿੰਦੇ ਆ ਕਿ ਜਿਹੜਾ ਸ਼ਬਦ ਲੈ ਕਰਕੇ ਬਾਲਕ ਦਾ ਜਨਮ ਹੋਇਆ ਏ, ਸੋ ਸ਼ਬਦ ਸੁਣਾਓ ਸਵਰਨਾ, ਉਹ ਸ਼ਬਦ ਮੇਰੇ ਕੰਨਾਂ ਵਿੱਚ ਸੁਣਾਓ ਕਿ ਕਿਹੜਾ ਸ਼ਬਦ ਬਾਲਕ ਨੇ ਪਹਿਲਾਂ ਉਚਾਰਿਆ ਹੈ ਜਨਮ ਦੇ ਸਮੇਂ, ਭਇਓ ਕਾਲ ਕਿਸ ਜਨਮ ਸੁਣਾਵੋ, ਤੇ ਕਿਹੜੇ ਸਮੇਂ ਜਨਮ ਹੋਇਆ ਹੈ ਉਹ ਸਮਾਂ ਵੀ ਸਾਰਾ ਮੈਨੂੰ ਪੰਡਿਤ ਹਰਦਿਆਲ ਜੀ ਕਹਿੰਦੇ ਹੈ ਕਿ ਪੂਰੀ ਸਹੀ ਤਰੀਕੇ ਨਾਲ ਦੱਸਣਾ ਕਰੋ, ਪੁੱਛੋ ਧਾਏ ਹਜੂਰ ਬੁਲਾਵੋ, ਤੇ ਪੁੱਛੋ ਦਾਈ ਨੂੰ ਆਪਣੇ ਕੋਲ ਬੁਲਾ ਕਰਕੇ, ਸ਼੍ਰੀ ਨਾਨਕ ਕੀ ਦੌਲਤ ਦਾਈ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਦੋਂ ਪ੍ਰਕਾਸ਼ ਹੋਇਆ ਨਾ ਇਹ ਸੁਭਾਗ ਦੌਲਤਾਂ ਦਾਈ ਨੂੰ ਪ੍ਰਾਪਤ ਹੋਇਆ, ਉਹਦਾ ਨਾਮ ਦੌਲਤਾਂ ਹੈ ਤੇ ਉਸ ਦਾਈ ਦੇ ਤਾਈ, ਸੋ ਕਾਲੂ ਤਤਕਾਲ ਬੁਲਾਈ, ਬਾਬਾ ਕਾਲੂ ਜੀ ਨੇ ਬੜੀ ਛੇਤੀ ਨਾਲ ਤੇ ਸਮੇਂ ਦੌਲਤਾਂ ਦਾਈ ਨੂੰ ਬੁਲਾਇਆ, ਪੱਠੇ ਦਾਸ ਸਭ ਸੌਜ ਮੰਗਾਈ, ਤੇ ਸੇਵਕ ਭੇਜ ਕਰਕੇ ਜੋ ਪੰਡਿਤ ਹਰਦਿਆਲ ਜੀ ਨੇ ਸਮੱਗਰੀ ਕਹੀ ਹੈ ਪੂਜਾ ਵਾਸਤੇ ਉਹ ਵੀ ਸਾਰੀ ਮੰਗਵਾ ਲਈ, ਜੋ ਜੋ ਦਜਬਰ ਦੀਨ ਰਜਾਈ, ਤੇ ਜਿਸ ਤਰ੍ਹਾਂ ਹੀ ਪੰਡਿਤ ਜੀ ਨੇ ਆਗਿਆ ਦਿੱਤੀ, ਦੋਹਰਾ ਗ੍ਰਹਿ ਭਖੇਖ ਕੀ ਵਸਤ ਸਭ, ਜਿਹੜੀ ਪੂਜਾ ਕਰਨ ਦੀ ਸਾਰੀ ਹੀ ਸਮੱਗਰੀ ਹੈ ਕਾਲੂ ਤਹਿ ਲੈ ਲਿਆਏ, ਬਾਬਾ ਕਾਲੂ ਜੀ ਨੇ ਤਿਸ ਥਾਂ ਤੇ ਮੰਗਵਾ ਲਈ, ਬਹਰੋ ਬੈਸਿਓ ਪਾਸ ਬਿਪ, ਬਹਰੋ ਬ੍ਰਹਮਣ ਜੀ ਦੇ ਭਾਵ ਪੰਡਿਤ ਹਰਦਿਆਲ ਜੀ ਦੇ ਕੋਲ ਬੈਠ ਗਏ, ਬਦਨਹਿ ਬਚਨ ਅਲਾਏ, ਤੇ ਆਪਣੇ ਮੁਖ ਤੋਂ ਇਸ ਤਰ੍ਹਾਂ ਬਚਨ ਕਹਿਣ ਲੱਗੇ, ਚੌਪਈ ਘਟੀ ਏਕ ਜੋ ਘਟੀ ਏਕ ਦੋ ਜਾਮ ਤਰਜਾਮਾ, ਕਹਿਣ ਲੱਗੇ ਤਰਜਾਮਾ ਜਿਹੜੀ ਰਾਤ ਹੈ ਨਾ ਉਹ ਦੋ ਪਹਿਰ ਤੇ ਇੱਕ ਘੜੀ ਬਤੀਤ ਹੋਈ ਸੀ ਜਦੋਂ ਜਗਤ ਗੁਰੂ ਜੀ ਦਾ ਪ੍ਰਕਾਸ਼ ਹੋਇਆ। 12 ਵਜੇ ਤੱਕ ਸਾਧ ਸੰਗਤ ਜੀ ਰਾਤ ਦੇ ਦੋ ਪਹਿਰ ਬੀਤ ਜਾਂਦੇ ਆ, ਤੇ 12 ਵਜੇ ਤੋਂ ਇੱਕ ਘੜੀ ਉੱਪਰ ਸੀ ਭਾਵ 1 ਵਜੇ ਦਾ ਸਮਾਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਗਰੀਬ ਨਿਵਾਜ ਜੀ ਦਾ ਇਸ ਤਰ੍ਹਾਂ ਸਮਾਂ ਦੱਸਿਆ ਹੈ ਕਿ ਜਿਹੜੀ ਰਾਤ ਸੀ ਨਾ ਦੋ ਪਹਿਰ ਲੰਘ ਗਈ ਸੀਗੀ
ਤੇ ਇੱਕ ਘੜੀ ਉੱਪਰ ਸੀ ਜਿਸ ਸਮੇਂ ਮਹਾਰਾਜ ਦਾ ਪ੍ਰਕਾਸ਼ ਹੋਇਆ ਏ ਬੀਤੀ ਹੁਤੀ ਸਿਸ ਭਵ ਅਭਿਰਾਮਾ ਇਸ ਤਰ੍ਹਾਂ ਬੀਤ ਗਈ ਸੀ ਜਦੋਂ ਸੁੰਦਰ ਬਾਲਕ ਨੇ ਜਨਮ ਲਿਆ ਕੌਣ ਸ਼ਬਦ ਲੈ ਉਪਜਿਓ ਬਾਲਕ ਫਿਰ ਤੇ ਸਮੇਂ ਪੁੱਛਿਆ ਹੈ ਪੰਡਿਤ ਜੀ ਨੇ ਕਿ ਕਿਹੜਾ ਸ਼ਬਦ ਬਾਲਕ ਨੇ ਜਨਮ ਲੈਣ ਦੇ ਸਮੇਂ ਆਪਣੇ ਮੁੱਖ ਤੋਂ ਉਚਾਰਿਆ ਕਿਹੜਾ ਸ਼ਬਦ ਮੁੱਖ ਤੋਂ ਕਿਹਾ ਏ ਧਾਏ ਬਤਾਵ ਹੋ ਸੋ ਤਤਕਾਲਕ ਐ ਦਾਈ ਦੌਲਤਾਂ ਉਹ ਤੂੰ ਛੇਤੀ ਜਿਹੜਾ ਹੈ ਦੱਸਣਾ ਕਰ ਬੋਲੀ ਬਚਨ ਦੌਲਤਾ ਦਾਈ ਦੌਲਤਾਂ ਦਾਈ ਤੇ ਸਮੇਂ ਆਪਣੇ ਮੁੱਖ ਤੋਂ ਇਸ ਤਰ੍ਹਾਂ ਬਚਨ ਕਹਿਣ ਲੱਗੀ ਸੁਣੋ ਬਿਰਤਾਂਤ ਅਹੋ ਦਿਜਰਾਈ ਹੇ ਪੰਡਿਤ ਜੀ ਇਹ ਸਾਰਾ ਬਿਰਤਾਂਤ ਜੋ ਹੈ ਸੁਣਨਾ ਕਰੋ ਬਹੁ ਸਿਸ ਜਨਮੇ ਮਮ ਕਰ ਮਾਹੀ ਬਹੁਤ ਬਾਲਕਾਂ ਦਾ ਜਨਮ ਮੇਰੇ ਹੱਥਾਂ ਵਿੱਚ ਹੋਇਆ ਏ ਇਹ ਅਚਰਜ ਕਬ ਦੇਖਿਓ ਨਾਹੀ ਪਰ ਐਸੀ ਅਸਚਰਜਤਾਈ ਮੈਂ ਕਦੇ ਨਹੀਂ ਵੇਖੀ ਆਪਣੀ ਜ਼ਿੰਦਗੀ ਵਿੱਚ ਐਸੀ ਹੈਰਾਨੀ ਵਾਲੀ ਗੱਲ ਨਹੀਂ ਕਦੇ ਵੇਖੀ ਹੈ ਦੀਰਘ ਨਰ ਜਿਉਂ ਬਿਗਸ ਮਿਲੇ ਹੈ ਜਿਵੇਂ ਕੋਈ ਦੋ ਮਨੁੱਖ ਬੜੇ ਹੱਸ ਕੇ ਆਪਸ ਵਿੱਚ ਮਿਲਦੇ ਨੇ ਤਿਉਂ ਇਨਕੀਨੇ ਸ਼ਬਦ ਭਲੇ ਹੈ ਉਹ ਸ਼ਬਦ ਇਹਨਾਂ ਨੇ ਅਵਤਾਰ ਧਾਰਦਿਆਂ ਭਾਵ ਜਨਮ ਲੈਂਦਿਆਂ ਉਹ ਸ਼ਬਦ ਹੋਇਆ ਹੱਸਣ ਦੀ ਆਵਾਜ਼ ਆਈ ਸੀਗੀ ਸ਼ੁਭ ਲੱਛਣ ਸ਼ੁਭ ਅੰਗਨ ਮਾਹੀ ਤੇ ਸਾਰੇ ਹੀ ਅੰਗਾਂ ਦੇ ਵਿੱਚ ਬੜੇ ਹੀ ਸ਼ੁਭ ਲੱਛਣ ਹਨ ਆਨ ਨਰਨ ਜਿਉਂ ਨਰ ਇਹ ਨਾਹੀ ਹੋਰ ਬੱਚਿਆਂ ਦੀ ਤਰ੍ਹਾਂ ਇਹ ਬੱਚੇ ਉਹ ਐਸੇ ਉਸ ਤਰ੍ਹਾਂ ਦੇ ਨਹੀਂ ਹਨ ਜਿਵੇਂ ਆਮ ਬੱਚੇ ਜਿਵੇਂ ਆਮ ਮਨੁੱਖ ਦੇ ਅੰਗ ਪੈਰ ਹੁੰਦੇ ਹੈ ਉਸ ਤਰ੍ਹਾਂ ਦੇ ਇਹਨਾਂ ਦੇ ਅੰਗ ਪੈਰ ਨਹੀਂ ਹਨ ਦੋਹਰਾ ਸੁਣ ਦਿਜ ਬਰ ਸਭ ਬਚਨ ਕੋ ਇਸ ਸਮੇਂ ਪੰਡਿਤ ਹਰਦਿਆਲ ਜੀ ਨੇ ਸਾਰੇ ਬਚਨ ਜਦੋਂ ਸੁਣੇ ਨੇ ਜੋਤਿਸ਼ ਕੀਨ ਵਿਚਾਰ ਜੋਤਿਸ਼ ਦੀ ਨਾ ਵਿਚਾਰ ਕਰਨਾ ਕੀਤੀ ਸਾਧ ਸੰਗਤ ਜੀ ਜੋਤਿਸ਼ ਇੱਕ ਵਿਦਿਆ ਵੀ ਹੁੰਦੀ ਹੈ ਚਾਹੇ ਕਿ ਪੰਡਿਤ ਇਸ ਨੂੰ ਆਪਣੀ ਜਿਹੜੀ ਆ ਉਪਜੀਵਿਕਾ ਲਈ ਟੇਢੇ ਢੰਗ ਨਾਲ ਵੀ ਵਰਤ ਲੈਂਦੇ ਹੈ ਅਤੇ ਜਜਮਾਨ ਨੂੰ ਡਰਾਵੇ ਆਦਿਕ ਦਿੰਦੇ ਹੈ ਉਹ ਤਾਂ ਪਖੰਡੀ ਹੈਗਾ ਪਰ ਸਤਿਗੁਰੂ ਜੀ ਨੇ ਇਹ ਗਿਣਤੀਆਂ ਮਿਣਤੀਆਂ ਵੀ ਕਰਨ ਤੋਂ ਰੋਕ ਦਿੱਤਾ ਸੀ ਗਰੀਬ ਨਿਵਾਜ ਨੇ ਹੁਣ ਤੁਸੀਂ ਜਾਣਦੇ ਹੋ ਕਿ ਜਿਹੜਾ ਹਿੰਦੂ ਮਤ ਹੈ ਉਹਦੇ ਵਿੱਚ ਜਿਹੜੀਆਂ ਨੇ ਕੀ ਮਰਯਾਦਾਵਾਂ ਪ੍ਰਚਲਿਤ ਹਨ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹ ਸਭ ਹਟਾ ਦਿੱਤੀਆਂ ਸੀਗੀਆਂ ਪਰ ਇਸ ਤਰ੍ਹਾਂ ਹੈ ਕਿ ਸੱਚੇ ਪਾਤਸ਼ਾਹ ਜੀ ਦਾ ਅਜੇ ਆਗਮਨ ਹੋਇਆ ਹੈ ਜਿਸ ਤਰ੍ਹਾਂ ਪੰਡਿਤ ਹਰਦਿਆਲ ਜੀ ਆਪਣੀ ਵਿੱਦਿਆ ਮੁਤਾਬਕ ਕਿਉਂਕਿ ਇਹ ਪੰਡਿਤ ਹਰਦਿਆਲ ਜੀ ਵੀ ਬਹੁਤ ਨਾਮ ਰਸੀਏ ਹਨ ਬਹੁਤ ਭਜਨੀਕ ਨੇ ਨਾਮ ਜਪਣ ਵਾਲੇ ਨੇ ਅਤੇ ਇਹਨਾਂ ਨੇ ਆਪਣੀ ਜੋਤਿਸ਼ ਦੀ ਵਿੱਦਿਆ ਮੁਤਾਬਕ ਅਤੇ ਸਮੇਂ ਵਿਚਾਰ ਕਰਨਾ ਕੀਤੀ ਕਿਉਂਕਿ ਸਮਾਂ ਦੱਸ ਦਿੱਤਾ ਹੈ ਨਾ ਕਿ ਇਸ ਸਮੇਂ ਵਿੱਚ ਬਾਲਕ ਦਾ ਜਨਮ ਹੋਇਆ ਹੈਗਾ ਆਹ ਸ਼ਬਦ ਲੈ ਕੇ ਜਨਮਿਆ ਬਾਲਕ ਅਤੇ ਐਸੇ ਅੰਗ ਪ੍ਰਤੰਗ ਨੇ ਹੁਣ ਪੰਡਿਤ ਜੀ ਆਪਣੀ ਵਿੱਦਿਆ ਮੁਤਾਬਕ ਹਿਸਾਬ ਲਾਉਣ ਲੱਗੇ ਆ ਸ਼ੁਭ ਨਛੱਤਰ ਸ਼ੁਭ ਕਾਲ ਮਹਿ ਵੇਖਿਆ ਕਿ ਨਛੱਤਰ ਵੀ ਸ਼ੁਭ ਨੇ ਤੇ ਕਾਲ ਵੀ ਜਿਹੜਾ ਉਹ ਸਮਾਂ ਵੀ ਬੜਾ ਸ਼ੁਭ ਹੈ ਸ਼ੁਭ ਥਿਤ ਪੁੰਨ ਸ਼ੁਭ ਵਾਰ ਤੇ ਜਿਹੜੀ ਵਾਰ ਹੈ ਜਿਹੜਾ ਉਹ ਵੀ ਬੜਾ ਜਿਹੜਾ ਸੋਹਣਾ ਹੈ ਤੇ ਜਿਹੜੀ ਥਿਤ ਹੈ ਉਹ ਵੀ ਬੜੀ ਸੋਹਣੀ ਹੈ ਫਿਰ ਕਈ ਵਾਰੀ ਆਪਾਂ ਜੋ ਗੁਰਮਤਿ ਤੋਂ ਨਹੀਂ ਨਾ ਪੂਰੇ ਜਾਣੂ ਹੁੰਦੇ ਤੇ ਉਹ ਸ਼ੰਕਾ ਕਰ ਬੈਠਦੇ ਹੈ ਕਿ ਫਿਰ ਭਈ ਸ਼ੁਭ ਅਤੇ ਅਸ਼ੁਭ ਸਮਾਂ ਵੀ ਹੁੰਦਾ ਹੋਵੇਗਾ ਜਿਹੜਾ ਸਾਧ ਸੰਗਤ ਜੀ ਨਾਮ ਜਪਦਾ ਨਾ ਉਹਦੇ ਲਈ ਸਾਰੇ ਸਮੇਂ ਸ਼ੁਭ ਹੀ ਹੁੰਦੇ ਆ ਇਹ ਮਹਾਰਾਜ ਬਾਣੀ ਵਿੱਚ ਕਹਿੰਦੇ ਆ ਕਿ ਜਿਹੜਾ ਥਿੱਤਾਂ ਵਾਰਾਂ ਦੀ ਕੋਈ ਵੀ ਕਿਸੇ ਪ੍ਰਕਾਰ ਵਿਚਾਰ ਕਰਦਾ ਨਾ ਉਹ ਸਾਧ ਸੰਗਤ ਜੀ ਮੁਗਧ ਅਤੇ ਗਾਵਾਰ ਹੁੰਦਾ ਹੈ ਪਰ ਇਹ ਜਗਤ ਗੁਰੂ ਜੀ ਦੇ ਪ੍ਰਕਾਸ਼ ਪੁਰਬ ਨਾਲ ਇਹਨਾਂ ਗੱਲਾਂ ਨੂੰ ਨਹੀਂ ਜੋੜਨਾ ਚਾਹੀਦਾ ਕਿਉਂਕਿ ਸੱਚੇ ਪਾਤਸ਼ਾਹ ਜੀ ਮਹਾਰਾਜ ਤਾਂ ਸਾਰੀ ਮਰਿਆਦਾ ਦੇ ਜਨਮਦਾਤੇ ਹਨ ਇਸ ਕਰਕੇ ਜੋ ਸਿੱਖ ਦਾ ਅਰਥ ਕੀ ਹੈ ਸਿੱਖ ਦਾ ਅਰਥ ਹੈ ਕਿ ਜੋ ਸਿੱਖਿਆ ਲਵੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨੂੰ ਧਾਰਨ ਕਰੇ ਉਸ ਨੂੰ ਸਿੱਖ ਕਹਿੰਦੇ ਹੈ ਅਤੇ ਜੇ ਸਤਿਗੁਰੂ ਦੀ ਸਿੱਖਿਆ ਧਾਰਨ ਹੀ ਨਾ ਕਰੇ ਮਹਾਰਾਜ ਦੀ ਸਿੱਖਿਆ ਨੂੰ ਮੰਨੇ ਹੀ ਨਾ ਬਾਹਰੀ ਪਹਿਰਾਵੇ ਤੋਂ ਤਾਂ ਫਿਰ ਉਹਨੂੰ ਕਿਹਾ ਜਾ ਸਕਦਾ ਹੈ ਪਰ ਅੰਤਰੀਬ ਉਹ ਸਿੱਖ ਨਹੀਂ ਹੁੰਦਾ ਜੋ ਮਹਾਰਾਜ ਦੀ ਸਿੱਖਿਆ ਦਾ ਪਾਲਣ ਨਹੀਂ ਕਰਦਾ ਹੈ ਇਸ ਕਰਕੇ ਇਹ ਸਤਿਗੁਰੂ ਜੀ ਦੇ ਅਵਤਾਰ ਧਾਰਨ ਦਾ ਜਿਹੜਾ ਸਮਾਂ ਹੈ ਨਾ ਉਹ ਸਾਧ ਸੰਗਤ ਜੀ ਵਿਸ਼ੇਸ਼ ਹੈ ਗੁਰੂ ਸਾਹਿਬ ਜੀ ਜਿਸ ਦਿਨ ਧਰਤੀ 'ਤੇ ਆਏ ਹੈ ਉਹ ਵੀ ਵਿਸ਼ੇਸ਼ ਹੈ ਸੋ
ਕਿਹਾ ਜਾਂਦਾ ਹੈ ਕਿ ਜਿਹੜਾ ਸਾਡੇ ਸਮਾਜ ਮੁਤਾਬਕ ਜੋ ਮਨਮਤਾਂ ਨਹੀਂ ਕਰਦੇ ਹਨ ਤਾਂ ਉਹ ਕਹਿੰਦੇ ਕੱਤਕ ਦਾ ਮਹੀਨਾ ਜਿਹੜਾ ਨਾ ਉਹ ਬੜਾ ਅਪਸ਼ਗਨ ਵਾਲਾ ਹੁੰਦਾ ਹੈ ਅਤੇ ਪੋਹ ਦੇ ਮਹੀਨੇ ਨੂੰ ਵੀ ਐਸਾ ਮੰਨਦੇ ਹੈ ਉਦੋਂ ਵਿਆਹ ਸ਼ਾਦੀਆਂ ਆਦਿਕ ਦੇ ਸਮੇਂ ਪੰਡਿਤ ਨਹੀਂ ਰੱਖਦੇ ਹੁੰਦੇ ਇਸ ਤਰ੍ਹਾਂ ਕਹਿ ਕੇ ਅਤੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪ੍ਰਕਾਸ਼ ਹੀ ਉਸ ਮਹੀਨੇ ਵਿੱਚ ਲਿਆ ਕਿ ਜਿਸ ਮਹੀਨੇ ਨੂੰ ਮਾੜਾ ਕਹਿੰਦੇ ਸੀ ਮਹਾਰਾਜ ਨੇ ਮਹੀਨਾ ਹੀ ਪਵਿੱਤਰ ਕਰ ਦਿੱਤਾ ਸੱਚੇ ਪਾਤਸ਼ਾਹ ਨੇ ਅਤੇ ਪੰਥ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਆਗਮਨ ਜਿਹੜਾ ਹੈ ਉਹ ਪੋਹ ਦੇ ਮਹੀਨੇ ਵਿੱਚ ਆਉਂਦਾ ਹੈ ਪੋਹ ਸੁਦੀ ਸੱਤਵੀਂ ਨੂੰ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਪਟਨਾ ਸਾਹਿਬ ਦੀ ਧਰਤੀ 'ਤੇ ਇਸ ਤਰ੍ਹਾਂ ਇਹ ਸ਼ੁਭ ਸਮੇਂ ਸ਼ੁਭ ਲਗਨ ਇਹ ਇੱਕ ਸਾਧ ਸੰਗਤ ਜੀ ਕੁਦਰਤੀ ਚੀਜ਼ਾਂ ਹੁੰਦੀਆਂ ਹਨ ਇਹਦੇ ਵਿੱਚ ਕੋਈ ਪੰਡਿਤ ਪੁਣਾ ਜਾਂ ਬ੍ਰਾਹਮਣ ਪੁਣਾ ਨਹੀਂ ਹੈ ਇਹ ਤਾਂ ਇੱਕ ਤਰੀਕਾ ਹੈ ਕਿ ਵਿੱਦਿਆ ਦੇ ਪੜ੍ਹਨ ਦਾ ਇਹ ਆਪਣੇ ਆਪ ਵਿੱਚ ਇੱਕ ਵਿੱਦਿਆ ਹੈਗੀ ਅਤੇ ਜਿਹੜਾ ਆਉਣ ਵਾਲੇ ਸਮੇਂ ਦਾ ਹਾਲਾਤ ਵੇਖ ਕਰਕੇ ਦੱਸਣੇ ਤਾਂ ਉਹ ਸਾਧ ਸੰਗਤ ਜੀ ਜਿਹੜਾ ਹੈ ਨਾ ਬਹੁਤ ਕੋਈ ਸਿਆਣਾ ਵਿੱਦਿਆ ਪੜ੍ਹਿਆ ਹੋਵੇ ਤਾਂ ਉਹਨੂੰ ਵੀ ਸੂਚਕ ਮਾਤਰ ਪਤਾ ਲੱਗਦਾ ਕਿਉਂਕਿ ਹੱਥ ਦੀਆਂ ਰੇਖਾਂ ਜਿਹੜੀਆਂ ਨਾ ਉਹ ਬਦਲ ਜਾਂਦੀਆਂ ਹੁੰਦੀਆਂ ਕੋਈ ਪੂਰਨ ਪੁਰਖ ਹੀ ਮਸਤਕ ਪੜ੍ਹ ਸਕਦਾ ਉਹ ਦੈਵਗ ਭਾਸ਼ਾ ਵਿੱਚ ਸਾਡੇ ਮੱਥੇ ਦੇ ਉੱਤੇ ਕਰਮ ਲਿਖੇ ਹੁੰਦੇ ਹੈ ਸਭਨਾ ਲਿਖਿਆ ਬੁੜੀ ਕਲਾਮ ਸਾਰਿਆਂ ਦੇ ਮਸਤਕ ਦੇ ਉੱਤੇ ਕਰਮ ਪਾਏ ਨੇ ਵਾਹਿਗੁਰੂ ਨੇ ਇਸੇ ਕਰਕੇ ਹੀ ਜਦੋਂ ਮਹਾਰਾਜ ਨੇ ਰੀਤ ਧੋਰੀ ਹੈ ਕਿ ਜਦੋਂ ਮੱਥਾ ਟੇਕੀਏ ਅਤੇ ਫਿਰ ਮੱਥਾ ਪੂਰਾ ਲਾਈਏ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਤਾਂ ਕੋ ਜਿਹੜੇ ਪੁੱਠੇ ਕਰਮ ਹਨ ਪੁੱਠੇ ਲੇਖ ਹਨ ਉਹ ਸਿੱਧੇ ਹੋ ਜਾਣ ਬਦਲ ਜਾਵੇ ਰੇਖਾ ਬਦਲ ਦੇਣ ਸੱਚੇ ਪਾਤਸ਼ਾਹ ਅਤੇ ਇਹ ਸਮਰੱਥਾ ਹੈ ਗੁਰੂ ਸਾਹਿਬ ਜੀ ਦੇ ਅੰਦਰ ਇਹ ਸ਼ਕਤੀ ਹੈ ਸਤਿਗੁਰੂ ਜੀ ਕੋਲ ਜਦੋਂ ਸਿੱਖ ਭਾਵਨਾ ਨਾਲ ਨਸਮਸਤਕ ਹੁੰਦੇ ਹੈ ਅਤੇ ਮਹਾਰਾਜ ਕਿਰਪਾ ਕਰਦੇ ਹੈ ਕਿ ਮਸਤਕ ਦੇ ਉੱਤੇ ਜਦੋਂ ਮਹਾਰਾਜ ਹੱਥ ਧਰ ਦੇਣ ਆਪਣਾ ਆਸ਼ੀਰਵਾਦ ਦੇ ਦੇਣ ਮਹਾਰਾਜ ਸੱਚੇ ਪਾਤਸ਼ਾਹ ਜੀ ਤਰਸ ਦੀ ਨਿਗਾਹ ਨਾਲ ਹੀ ਵੇਖ ਲੈਣ ਤਾਂ ਸਿੱਖ ਨਿਹਾਲ ਹੋ ਜਾਂਦਾ ਉਹ ਸਿੱਖ 'ਤੇ ਬਖਸ਼ਿਸ਼ ਹੋ ਜਾਂਦੀ ਹੈ ਸੋ ਇਸ ਪ੍ਰਕਾਰ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਧਾਰਨ ਬਾਰੇ ਜਦੋਂ ਸਭ ਕੁਝ ਸੁਣਿਆ ਹੈ ਅਤੇ ਪੰਡਿਤ ਹਰਦਿਆਲ ਜੀ ਵਾਚਣ ਲੱਗ ਪਏ ਹੈ ਵਿਚਾਰ ਕਰਨ ਲੱਗ ਪਏ ਨੇ ਚੌਪਈ ਭਲੇ ਲਗਨ ਮੈਂ ਬਾਲਕ ਜਨਮਾ ਵਿਚਾਰਦੇ ਹੈ ਕਿ ਬੜੇ ਚੰਗੇ ਸਮੇਂ ਦੇ ਵਿੱਚ ਬਾਲਕ ਦਾ ਜਨਮ ਹੋਇਆ ਏ ਬਿਦੁੱਖ ਵਿਚਾਰ ਕਰਤ ਬਹੁ ਮਨ ਮਾ ਪੰਡਿਤ ਹਰਦਿਆਲ ਜੀ ਬਹੁਤ ਡੂੰਘੀ ਵਿਚਾਰ ਆਪਣੇ ਮਨ ਵਿੱਚ ਕਰਨ ਲੱਗ ਪਏ ਇਹ ਸਿਸ ਹੈ ਅਵਤਾਰੀ ਕੋ ਮਨ ਦੇ ਅੰਦਰ ਉਸੇ ਸਮੇਂ ਸੰਕੇਤ ਹੋਇਆ ਹੁਣ ਤਾਂ ਇੱਕ ਵਿਦਵਾਨ ਹੈ ਤੇ ਦੂਸਰਾ ਨਾਮ ਜਪਦੇ ਹੈ ਪੰਡਿਤ ਹਰਦਿਆਲ ਜੀ ਤੇ ਸਭ ਦੇ ਪ੍ਰੇਰਕ ਤਾਂ ਵਾਹਿਗੁਰੂ ਜੀ ਹੈ ਨਾ ਫਿਰ ਅੰਦਰੋਂ ਪੰਡਿਤ ਹਰਦਿਆਲ ਜੀ ਦੇ ਇਹ ਉਹਨਾਂ ਨੂੰ ਸੰਕੇਤ ਮਿਲਿਆ ਕਿ ਇਹ ਕੋਈ ਸਧਾਰਨ ਬਾਲਕ ਨਹੀਂ ਹੈ ਇਹ ਕੋਈ ਅਵਤਾਰੀ ਪੁਰਸ਼ ਹੈ ਜਿਹੜਾ ਧਰਤੀ 'ਤੇ ਆਇਆ ਏ ਵੱਡੇ ਭਾਗ ਕਾਲੂ ਕੇ ਹੋ ਤਾਂ ਸੋਚਦੇ ਆ ਪੰਡਿਤ ਹਰਦਿਆਲ ਜੀ ਕਿ ਬਾਬਾ ਕਾਲੂ ਜੀ ਦੇ ਤਾਂ ਬੜੇ ਹੀ ਫਿਰ ਵੱਡੇ ਭਾਗ ਨੇ ਬਈ ਤੇ ਜੇ ਇਸ ਤਰ੍ਹਾਂ ਦਾ ਇਹ ਬਾਲਕ ਉਹਨਾਂ ਦੇ ਘਰ ਵਿੱਚ ਆਇਆ ਏ ਕਹਿ ਬਿਦ ਬਿਸ਼ਨ ਕੇ ਸ਼ਿਵ ਭਵਲੀਨੋ ਤੇ ਸਮੇਂ ਆਪਣੀ ਵਿੱਦਿਆ ਮੁਤਾਬਕ ਉਹ ਸਾਰੀ ਸਮਝ ਮੁਤਾਬਕ ਸੋਚ ਰਹੇ ਹੈ ਕਿ ਜਾਂ ਤਾਂ ਕਿਸੇ ਦੇਵੀ ਦੇਵਤੇ ਦਾ ਅਵਤਾਰ ਨੇ ਤੇ ਜਾਂ ਫਿਰ ਖੁਦ ਆਪ ਹੀ ਪਰਮੇਸ਼ਰ ਆ ਗਿਆ ਕਿਉਂਕਿ ਅਜੇ ਅਨੁਮਾਨ ਲਾ ਰਹੇ ਹੈ ਨਾ ਸਾਧ ਸੰਗਤ ਜੀ ਕਈ ਵਾਰ ਭੁਲੇਖਾ ਖਾ ਕੇ ਕੋਈ ਵਿਸ਼ਨੂੰ ਦਾ ਜਾਂ ਸ਼ਿਵਜੀ ਦਾ ਜਾਂ ਕਿਸੇ ਤਰ੍ਹਾਂ ਦਾ ਅਵਤਾਰ ਗੁਰੂ ਸਾਹਿਬ ਜੀ ਨੂੰ ਕਥਨ ਕਰੇ ਤਾਂ ਉਹ ਵਿਚਾਰ ਦੀ ਤੱਕੜੀ ਵਿੱਚ ਪੂਰਾ ਨਹੀਂ ਉਤਰਦਾ ਹੈ ਕਿਉਂਕਿ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਬਾਬਤ ਭੱਟਾਂ ਨੇ ਬਾਣੀ ਵਿੱਚ ਫੈਸਲਾ ਦੇ ਦਿੱਤਾ ਹੈ ਕਿ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਤਾਂ ਅੰਗਦ ਪਇਓ ਤਤ ਸਿਉ ਤਤ ਮਿਲਾਇਓ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਮਹਾਰਾਜ ਕਿਸੇ ਸ਼ਕਤੀ ਦਾ ਕਿਸੇ ਦੇਵੀ ਦੇਵਤੇ ਦਾ ਅਵਤਾਰ ਨਹੀਂ ਹਨ ਸੱਚੇ ਪਾਤਸ਼ਾਹ ਜੀ ਮਹਾਰਾਜ ਜੋਤੀ ਸਰੂਪ ਪਰਮਾਤਮਾ ਦਾ ਅਵਤਾਰ ਨੇ ਜਗਤ ਉਧਾਰਨ ਲੱਛਣ ਚੀਨੋ ਤੇ ਲੱਛਣ ਸਾਰੇ ਵੇਖ ਲਏ ਪੰਡਿਤ ਜੀ ਨੇ ਕਿ ਜਗਤ ਦੀ ਕਲਿਆਣ ਵਾਸਤੇ ਆਏ ਨੇ ਆਤ ਪੱਤਰ ਇਸ ਸੀਸ ਝੁਲਾਰੇ ਇਸ ਸਮੇਂ ਇਹ ਸਾਰੇ ਲੱਛਣ ਵੇਖ ਕਰਕੇ ਪੰਡਿਤ ਜੀ ਵੇਖ ਰਹੇ ਹਨ ਕਿ ਇਹਨਾਂ ਦੇ ਸੀਸ ਦੇ ਉੱਤੇ ਛਤਰ ਝੂਲੇਗਾ ਪੁਰਬੀ ਨਿਸਾ ਜਨਮ ਭਇਓ ਬਾਰੇ ਕਿਉਂਕਿ ਜਿਹੜੀ ਪਿਛਲੀ ਰਾਤ ਹੁੰਦੀ ਹੈ ਨਾ
ਪਿਛਲੀ ਰਾਤ ਅੰਮ੍ਰਿਤ ਵੇਲੇ ਉਹ ਵੀ ਪੂਰਨਮਾਸੀ ਦੀ ਰਾਤ ਨੂੰ ਇਹਨਾਂ ਦਾ ਜਿਹੜਾ ਹੈ ਜਨਮ ਹੋਇਆ ਏ। ਚੱਕਰਵਰਤ ਹੋਵਹਿ ਭਵ ਮਾਹੀ, ਧਰਤੀ ਦੇ ਉੱਤੇ ਜਾਂ ਤਾਂ ਫਿਰ ਇਹ ਵੱਡੇ ਚੱਕਰਵਰਤੀ ਬਾਦਸ਼ਾਹ ਹੋਣਗੇ, ਸਭ ਧਰਤੀ ਨੂੰ ਨਿਵਾ ਦੇਣਗੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨਾ ਭਾਈ ਗੁਰਦਾਸ ਜੀ ਕਹਿੰਦੇ ਨੇ ਸਤਿਗੁਰੂ ਜੀ ਨੇ ਦਿੱਗ ਵਿਜੇ ਪ੍ਰਾਪਤ ਕੀਤੀ ਹੈ। ਦਿੱਗ ਵਿਜੇ ਉਹਨੂੰ ਕਹਿੰਦੇ ਆ ਸਾਧ ਸੰਗਤ ਜੀ ਜਿੱਥੇ ਕੋਈ ਵੀ ਅੱਗੇ ਆਕੀ ਨਾ ਰਿਹਾ ਹੋਵੇ, ਸਭ ਥਾਵਾਂ ਨੂੰ ਫਤਿਹ ਕਰ ਦਿੱਤਾ ਹੋਵੇ। ਇਸੇ ਕਰਕੇ ਭਾਈ ਸਾਹਿਬ ਨੇ ਲਿਖਿਆ ਗੜ ਬਗਦਾਦ ਨਿਵਾਏ ਕਹਿ ਮੱਕਾ ਮਦੀਨਾ ਆਣ ਨਿਵਾਇਆ। ਕੋਈ ਅੱਜ ਵੀ ਮੱਕੇ ਵਿੱਚ ਜਾ ਕੇ ਕਿਸੇ ਵੀ ਸਾਧ ਸੰਗਤ ਜੀ ਧਰਮ ਦਾ ਕੋਈ ਪੀਰ ਪੈਗੰਬਰ ਉਪਦੇਸ਼ ਦੇ ਹਾਂ ਉਹ ਸੁਣਦੇ? ਉਹ ਤਾਂ ਮੁਸਲਮਾਨ ਕਿਸੇ ਦੀ ਗੱਲ ਨਹੀਂ ਸੁਣਦੇ ਹਨ। ਜਗਤ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨੀ ਪੈ ਗਏ ਸੀ ਸਾਰੇ, ਅਤੇ ਸਤਿਗੁਰੂ ਜੀ ਦੀ ਖੜਾਂ ਬਹੁਤ ਲੰਮਾ ਸਮਾਂ ਮੱਕੇ ਵਿੱਚ ਰਹੀ ਹੈ। ਇੱਕ ਕਾਜ਼ੀ ਸੀਗਾ ਪੰਜਾਬ ਦਾ ਰਹਿਣ ਵਾਲਾ, ਉਹ ਬਿਰਧ ਅਵਸਥਾ ਵਿੱਚ ਭਾਈ ਵੀਰ ਸਿੰਘ ਸਾਹਿਬ ਨੇ ਨੋਟ ਲਿਖੇ ਹਨ ਕਿ ਉਹ ਗੁਰੂ ਸਾਹਿਬ ਦੀ ਖੜਾਂ ਇਸ ਦੇਸ਼ ਵਿੱਚ ਲੈ ਆਇਆ ਸੀਗਾ ਵਾਪਸ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਮੱਕੇ ਦੇ ਅੰਦਰ ਵੀ ਜਿਹੜੀ ਸੀ ਨਾ ਉਹ ਪੂਜਾ ਨਿਰੰਕਾਰ ਦੀ ਕਰਨ ਵੱਲ ਪ੍ਰੇਰਨਾ ਦਿੱਤੀ। ਉਹਨਾਂ ਮਜ਼ੌਰਾਂ ਨੇ, ਉਹਨਾਂ ਕਾਜ਼ੀਆਂ ਨੇ ਕਿਹਾ ਸੀ ਗੁਰੂ ਸਾਹਿਬ ਜੀ ਸਾਨੂੰ ਕੋਈ ਆਪਣੀ ਯਾਦਗਾਰ ਦੇ ਦਿਓ ਜਿਹਦੇ ਕਰਕੇ ਮਹਾਰਾਜ ਇੱਥੇ ਲੋਕ ਆਉਂਦੇ ਉਹਨਾਂ ਦੀ ਜਾਰਤ ਸਫਲੀ ਹੋਵੇ, ਉਹਨਾਂ ਦਾ ਵੀ ਭਲਾ ਹੋਵੇ। ਫਿਰ ਸਤਿਗੁਰੂ ਜੀ ਨੇ ਆਪਣੇ ਖੱਬੇ ਚਰਨ ਦੀ ਖੜਾਂ ਦਿੱਤੀ ਸੀ ਇੱਕ ਗਰੀਬ ਨਿਵਾਸ ਸੱਚੇ ਪਾਤਸ਼ਾਹ ਨੇ, ਅਤੇ ਸਭ ਇਸਲਾਮ ਉਸ ਖੜਾਂ ਨੂੰ ਸਿਜਦੇ ਕਰਦਾ ਰਿਹਾ ਹੈ। ਸੱਚੇ ਪਾਤਸ਼ਾਹ ਦੀ ਖੜਾਂ ਬਹੁਤ ਲੰਮਾ ਸਮਾਂ ਮੱਕੇ ਵਿੱਚ ਰਹੀ ਹੈ, ਅਤੇ ਇਹ ਹਵਾਲੇ ਜਿਹੜੇ ਆ ਉਹਨਾਂ ਦੇ ਗ੍ਰੰਥਾਂ ਤੋਂ ਵੀ ਮਿਲਦੇ ਹਨ। ਗਰੀਬ ਨਿਵਾਜ ਸਤਿਗੁਰੂ ਦੀ ਬਾਬਤ ਪੰਡਿਤ ਹਰਦਿਆਲ ਜੀ ਸੋਚ ਰਹੇ ਹੈ ਇਹ ਤਾਂ ਬਹੁਤ ਵੱਡਾ ਕੋਈ ਚੱਕਰਵਰਤੀ ਬਾਦਸ਼ਾਹ ਹੈ, ਕਰ ਹੈ ਦਿਗ ਵਜੈ ਸੰਸੈ ਨਾਹੀ, ਸ਼ੰਕਾ ਹੀ ਨਹੀਂ ਇਸ ਗੱਲ ਦੇ ਅੰਦਰ ਇਹ ਦਿਗ ਵਜਈ ਹੋਵੇਗਾ। ਦਰਸ਼ਨ ਕੀ ਔਰ ਲਾਲ ਸਕੀਨੀ, ਜਦੋਂ ਉਦਾਂ ਤਾਂ ਪੰਡਿਤ ਜੀ ਨੇ ਪੱਤਰੀ ਬਣਾ ਕੇ ਤੇ ਚਲੇ ਜਾਣਾ ਸੀਗਾ, ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ ਤੇ ਪੰਡਿਤ ਹਰਦਿਆਲ ਜੀ ਦੇ ਮਨ ਵਿੱਚ ਲਾਲਸਾ ਜਾਗ ਪਈ ਬਾਲਕ ਦੇ ਦਰਸ਼ਨ ਕਰਨ ਦੀ, ਕਿ ਮੈਂ ਵੀ ਦਰਸ਼ਨ ਕਰ ਲਵਾਂ ਬਾਲਕ ਦੇ। ਦੇਹ ਸਫਲ ਆਪਣੀ ਦਜ ਚੀਨੀ, ਤੇ ਪੰਡਿਤ ਹਰਦਿਆਲ ਜੀ ਨੇ ਜਾਣ ਲਿਆ ਕਿ ਮੇਰੀ ਵੀ ਦੇਹੀ ਸਫਲ ਹੋ ਜਾਏਗੀ, ਮੇਰਾ ਵੀ ਭਲਾ ਹੋ ਜਾਏਗਾ, ਮੈਂ ਵੀ ਇਸ ਬਾਲਕ ਦਾ ਦਰਸ਼ਨ ਕਰ ਲਵਾਂ। ਦੋਹਰਾ ਕਾਲੂ ਸੌਂਪਣ ਦਿਜ ਕਹੀ, ਫਿਰ ਬਾਬਾ ਕਾਲੂ ਜੀ ਦੇ ਤਾਈ ਪੰਡਿਤ ਹਰਦਿਆਲ ਜੀ ਕਹਿਣ ਲੱਗੇ ਬਾਲਕ ਮੋਹੇ ਦਿਖਾਏ, ਕਿ ਮੈਨੂੰ ਬਾਲਕ ਦਾ ਦਰਸ਼ਨ ਜਿਹੜਾ ਉਹ ਕਰਵਾਓ। ਸੁਣ ਕਰ ਦਾਈ ਦੌਲਤਾਂ, ਸੁਣ ਕਰਕੇ ਜੋ ਦੌਲਤਾਂ ਦਾਈ ਹੈ, ਲੀਨੀ ਸ਼ਬਦ ਬੁਲਾਏ, ਛੇਤੀ ਨਾਲ ਬੁਲਾ ਲਈ ਕੋਲ, ਚੌਪਈ ਬਾਲਕ ਆਨ ਬਿਪਰ ਕੇ ਪਾਸਾ। ਤੇ ਸਮੇਂ ਕਿਹਾ ਬਾਬਾ ਕਾਲੂ ਜੀ ਨੇ ਕਿ ਜਾ ਦੌਲਤਾਂ ਛੇਤੀ ਨਾਲ ਬਾਲਕ ਨੂੰ ਨਾ ਪੰਡਿਤ ਜੀ ਦੇ ਕੋਲ ਲੈ ਕੇ ਆਉਣਾ ਕਰ। ਧਾਏ ਗਈ ਸੁਨ ਮੱਧ ਅਵਾਸਾ, ਤੇ ਬੜੀ ਛੇਤੀ ਨਾਲ ਦੌਲਤਾਂ ਦੌੜ ਕੇ ਗਈ ਹੈ ਘਰ ਦੇ ਅੰਦਰ। ਚਾਚਿਓ ਬਾਲਕ ਜਨਨ ਨਾ ਦੇਈ, ਜਦੋਂ ਮੰਗਿਆ ਹੈ ਪੁੱਤਰ ਤੇ ਮਾਤਾ ਤ੍ਰਿਪਤਾ ਜੀ ਦਿੰਦੇ ਨਹੀਂ, ਕਿ ਨਹੀਂ ਮੈਂ ਨਹੀਂ ਪੁੱਤਰ ਨੂੰ ਬਾਹਰ ਭੇਜਣ ਦੇਣਾ। ਜਿਉਂ ਕਿਰਪਨ ਧਨ ਪ੍ਰੀਤ ਰਖੇਈ, ਕਵੀ ਜੀ ਕਹਿੰਦੇ ਜਿਵੇਂ ਸੂਮ ਆਪਣੇ ਧਨ ਨਾਲ ਪ੍ਰੀਤੀ ਕਰਦਾ ਨਾ, ਮਾਤਾ ਜੀ ਇਸ ਤਰ੍ਹਾਂ ਮਹਾਰਾਜ ਦੇ ਸਰੀਰ ਨਾਲ ਪ੍ਰੀਤੀ ਕਰਦੇ ਹੈ, ਨਹੀਂ ਚਾਹੁੰਦੇ ਕਿ ਪੁੱਤਰ ਨੂੰ ਬਾਹਰ ਲੈ ਕੇ ਜਾਣ। ਕਹ ਹੈ ਸਰਦ ਰੁੱਤ ਸਰਦੀ ਲੱਗ ਹੈ, ਕਹਿਣ ਲੱਗੇ ਮਾਤਾ ਜੀ ਕਿ ਸਰਦੀਆਂ ਦੀ ਰੁੱਤ ਹੈ ਤੇ ਠੰਡ ਲੱਗ ਜਾਏਗੀ। ਮ੍ਰਿਦੁਲ ਬਾਲ ਬਾਹਰ ਕਸ ਮੰਗ ਹੈ, ਤੇ ਕੋਮਲ ਸਰੀਰ ਹੈ ਬਾਲਕ ਦਾ, ਬਾਹਰ ਕਿਉਂ ਬੁਲਾ ਰਹੇ ਆ, ਬਾਹਰ ਕਿਉਂ ਮੰਗ ਰਹੇ ਨੇ। ਬਹੁਰ ਬਦੁੱਖ ਹੈ ਬਾਰੰਬਾਰਾ, ਤੇ ਪੰਡਿਤ ਹਰਦਿਆਲ ਜੀ ਨੇ ਫਿਰ ਬਾਰ ਬਾਰ ਜਿਹੜਾ ਸੀ ਇਸ ਤਰ੍ਹਾਂ ਬਾਲਕ ਨੂੰ ਬਾਹਰ ਲੈ ਕੇ ਆਉਣ ਵਾਸਤੇ ਕਿਹਾ। ਜਾਚਿਓ ਦਿਓ ਤਾਤ ਅਤ ਪਿਆਰਾ, ਤੇ ਫਿਰ ਜਦੋਂ ਇਸ ਤਰ੍ਹਾਂ ਸੁਣਿਆ ਮਾਤਾ ਤ੍ਰਿਪਤਾ ਜੀ ਨੇ ਕਿ ਬਾਰ ਬਾਰ ਪੰਡਿਤ ਜੀ ਜ਼ੋਰ ਪਾਉਂਦੇ ਹੈ, ਤੇ ਪਿਆਰਾ ਪੁੱਤਰ ਜਿਹੜਾ ਸੀ ਨਾ ਚਾਹੁੰਦਿਆਂ ਹੋਇਆਂ ਵੀ ਤੇ ਸਮੇਂ ਮਾਤਾ ਜੀ ਨੇ ਦੌਲਤਾਂ ਦਾਈ ਨੂੰ ਦੇ ਦਿੱਤਾ ਏ। ਲੇਕਰ ਦੌਲਤ ਬਾਹਰ ਆਈ, ਜਦੋਂ ਦੌਲਤਾਂ ਦਾਈ ਲੈ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਅਜੇ ਪਹਿਰ ਰਾਤ ਅਵਤਾਰ ਧਾਰਿਆ ਏ, ਤੇ ਭੋਰ ਦਾ ਸਮਾਂ ਸੂਰਜ ਚੜ੍ਹ ਆਇਆ ਹੈ, ਸਤਿਗੁਰੂ ਜੀ ਦੇ ਗ੍ਰਹਿ ਵਿਖੇ ਤਲਵੰਡੀ ਨਗਰ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਹੈ,
महाराज सच्चे पातशाह नूं जदों दौलतां अपनी गोद विच उठा के बाहर लैके आई है आनन आरन जात सुहाई साध संगत जी महाराज दे मुख मंडल दे उत्ते ना लालकी सोभ रही है बड़ा लालकी नाल चेहरा पख रिहा है सतगुरु दा लगो तन जोत विशाल बिराज है ते शरीर तां छोटा है पर जिहड़ी जोत आभा जिहड़ी है ना शरीर दे अंदर वो बड़ी वड्डी प्रकाश रही है महाराज दे मुख मंडल ते प्रताप बड़ा छज रहा है ज्यों बट अखै रूप लग छज है कविराज प्रमाण दिंदे कहिंदे बोड़ दा रुख जिवें बहुत वड्डा हुंदा है इह तां सियाणे नूं पता है ना कि जदों बीज नूं वेखदे अंदाजा ला लैंदे आ वी छोटी गल नहीं है कहिंदे इस तरह बोड़ दे बीज वांगू महाराज दा शरीर तां अजे छोटा प्रतीत हो रहा है पर किसे ज्ञानवान नूं ही पता है कि एक किस ताकत दे किस शक्ति दे मालक ने दोहरा दजवर आत्मतवान मन साध संगत जी पंडित हरदयाल जी बड़े मतवान सियाने हन ते मन दे अंदर इन्हां ने पहला ही सब कुछ विचार लिया है सर्ब लिंग पहचान जदों उठे ने ना वाहिगुरु इस तरह बालक नूं लैके आए है ते पंडित हरदयाल जी ने जदों दर्शन कीता हुण पंडित ने ते घर विच इन्हां दा सत्कार भी बड़ा हो रहा है जिहड़े बाबा कालू जी नूं आशीर्वाद दे रहे है दा मतलब कि वड्डे ही है ना तां फिर उन्हां नूं घर विच बड़े सत्कार नाल बिठाया हैगा जदों जगत गुरु जी दा दर्शन कीता ना मुख मंडल वेख्या पंडित हरदयाल जी ने हिरत और हरखत सरस साध संगत जी वेखदिआं ही चेहरे ते बड़ी मुस्कुराहट आई है चेहरा खिड़ गया पंडित जी दा महाराज दा दर्शन पा के ठाडा भयो सुजान उस समय हाथ जोड़ के पंडित हरदयाल जी खड़े हो गए महाराज दा दर्शन करदिआं सार बैठे नहीं रहे है खड़े हो गए हाथ जोड़ के जिस समय पंडित हरदयाल जी ने महाराज दे मुख मंडल वल तकिया चौपाई पुल क्यों परम प्रेम महमनुआ साध संगत जी मन जेड़ा है ना प्यार दे अंदर पुलकात हो गया पुलकात उसनू कहिंदे जदों प्यार विच रोम खड़े हो जाण प्यार दी अवस्था इस कदर तक चली जावे कि मुख तों बोलना चाहे भी ते बोलिया ना जावे उहनू कहिंदे पुलकात अवस्था पंडित जी ने जदों महाराज दा दर्शन कीता ते प्यार दे वेग विच मन वग गया इस तरह मन दे अंदर प्यार दा उछाला आया दोवें हाथ जोड़ उठ के खलोते हन पंडित जी बंदन कर जान्यो निज तनुआ साध संगत जी उस समय पंडित हरदयाल जी ने सतगुरु जी दे चरणा ते नमस्कार कीती ते नमस्कार करके अपने आप नूं धन जाणिया वेख रहे ने बाबा कालू जी के जेड़े पंडित जी मैनू आशीर्वाद दे रहे है मेरे पुत्र नूं ये मथा टेक रहे है नमस्कार कर रहे है पंडित जी हुण विद्वान ने पाओ भगती वाले ने ते जगत गुरु जी दा जदों दर्शन पाया तां महाराज दे चरणा ते सीस रख दिता ते सीस रखदिआं ही अपने आप नूं धन समझिआ कि मैं धन हाँ वड्डिआं भागा वाला हाँ ज्यों जन इष्ट देव को देखी साध संगत जी पंडित हरदयाल जी महाराज वल इस तरह वेख रहे आ जिवें कोई जिग्यासू अपने इष्ट देव वल वेखदा है जिवें साडे इष्ट देव हन ना गुरु ग्रंथ साहिब जी महाराज साडा हाव भाव गुरु साहिब दे सामने कैसा हुंदा है साध संगत जी उहो जिहियां वेव्स असीं आम मनुख नूं मिलदिआं नहीं साडे चेहरे ते प्रगट हुंदियां जदों असीं किसी नूं भी मिलदे हाँ ना किसी नाल गलबात करदे हाँ भावें किन्नी खुशी नाल मिलदे हाँ पर साडी उह भावना उस समय ऐसी नहीं बणदी जिहड़ी गुरु ग्रंथ साहिब जी दे सामने हथ जोड़ के बणदी है उस समय मन दियां वेव्स जिहड़ियां ना ਉਹ ਬਹੁਤ ਸੁੱਚੀਆਂ ਅਤੇ ਪਵਿੱਤਰ ਹੋ ਜਾਂਦੀਆਂ ਜਦੋਂ ਸਤਿਗੁਰੂ ਦੇ ਸਾਹਮਣੇ ਹੱਥ ਜੋੜ ਲਈਦੇ ਹੈ ਇਸ ਤਰ੍ਹਾਂ ਪੰਡਿਤ ਹਰਦਿਆਲ ਜੀ ਨਾ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖਲੋ ਗਏ ਹੈ ਨਮਸਕਾਰ ਕੀਤੀ ਹੈ ਅਤੇ ਵੇਖ ਇਸ ਤਰ੍ਹਾਂ ਰਹੇ ਆ ਜਿਵੇਂ ਕੋਈ ਜਗਿਆਸੂ ਬਹੁਤ ਪਿਆਰ ਨਾਲ ਆਪਣੇ ਇਸ਼ਟ ਦੇਵ ਵੱਲ ਵੇਖ ਰਿਹਾ ਹੋਵੇ ਤਿਉਂ ਉਰਮਹਿ ਭਾ ਮੋਦ ਬਸ਼ੇਖੀ ਤਾਂ ਸਾਧ ਸੰਗਤ ਜੀ ਇਸ ਤਰ੍ਹਾਂ ਮਨ ਦੇ ਅੰਦਰ ਬੜਾ ਮੋਦ ਬੜਾ ਆਨੰਦ ਪੰਡਿਤ ਜੀ ਦੇ ਪ੍ਰਗਟ ਹੋ ਰਿਹਾ ਹੈ ਸਭ ਅੰਗਨ ਕੇ ਸੁੰਦਰ ਲੱਛਣ ਸਾਰੇ ਅੰਗਾਂ ਦੇ ਲੱਛਣ ਬੜੇ ਸੁੰਦਰ ਨੇ ਲੱਗਿਓ ਬਲੋਕਨ ਬਿਪਰ ਬਚਸ਼ਨ ਸਿਆਣੇ ਪੰਡਿਤ ਹਰਦਿਆਲ ਜੀ ਵੇਖਣ ਲੱਗ ਪਏ ਬੜੇ ਗੌਹ ਨਾਲ ਮਹਾਰਾਜ ਜੀ ਨੂੰ ਅਰਨ ਚਰਨ ਬਰ ਮਿਰਦਲ ਸੁਹਾਵੈ ਸਾਧ ਸੰਗਤ ਜੀ ਜਿਹੜੇ ਚਰਨ ਹਨ ਉਹ ਵੀ ਲਾਲ ਰੰਗ ਦੇ ਨੇ ਭਾਵ ਲਾਲ ਹਨ ਚਰਨ ਤੇ ਬੜੇ ਕੋਮਲ ਸੋਭ ਰਹੇ ਨੇ ਜਿਮ ਦਲ ਕੋਕ ਨੰਦੰ ਦੁੱਤ ਪਾਵੈ ਜਿਵੇਂ ਕਮਲ ਫੁੱਲ ਦੀਆਂ ਪੰਖੜੀਆਂ ਨਹੀਂ ਸੋਭਾ ਪਾਉਂਦੀਆਂ
ਇਸ ਤਰ੍ਹਾਂ ਮਹਾਰਾਜ ਦੇ ਚਰਨ ਸੋਭਾ ਪਾ ਰਹੇ ਨੇ। ਭੁਜ ਆ ਜਾਨ ਕੰਧ ਸ਼ੁਭ ਉੱਚੇ, ਮਹਾਰਾਜ ਦੀਆਂ ਪੂਜਾਵਾਂ ਜਿਹੜੀਆਂ ਬੜੀਆਂ ਲੰਬੀਆਂ ਨੇ ਤੇ ਮੋਢੇ ਉੱਚੇ ਨੇ। ਕਾਰਜ ਅਰਨ ਜਿਉਂ ਨਗ ਹੋਏ ਸੁੱਚੇ, ਇਸ ਤਰ੍ਹਾਂ ਮਹਾਰਾਜ ਦੇ ਜਿਹੜੇ ਨੌ ਹਨ ਨਾ ਹੱਥਾਂ ਦੀਆਂ ਉਂਗਲਾਂ ਦੇ, ਕਵੀ ਰਾਜ ਕਹਿੰਦੇ ਇਉਂ ਲੱਗ ਰਿਹਾ ਹੈ ਜਿਵੇਂ ਬੜੇ ਸੁੱਚੇ ਮੋਤੀ ਹੋਣ। ਕਰ ਸ਼ਾਖਾ ਇੱਕ ਸਾਰ ਵਿਸਾਲਾ, ਤੇ ਹੱਥਾਂ ਦੀਆਂ ਉਂਗਲਾਂ ਇੱਕ ਸਾਰ ਹਨ ਬੜੀਆਂ ਸੋਹਣੀਆਂ। ਔਰ ਆਯੁਤ ਸ਼ੁਭਤ ਸ਼ਬ ਸ਼ਾਲਾ, ਤੇ ਮਹਾਰਾਜ ਜੀ ਦੀ ਛਾਤੀ ਜਿਹੜੀ ਹੈ ਨਾ ਜਾਣੋ ਸੋਭਾ ਦਾ ਘਰ ਹੀ ਹੈ, ਇੰਨੀ ਸੋਭ ਰਹੀ ਹੈ। ਦਾਹਨ ਕਰ ਮਹਿ ਚਮਰ ਬਨਾਵਾ, ਸੱਚੇ ਪਾਤਸ਼ਾਹ ਜੀ ਦੇ ਸੱਜੇ ਹੱਥ ਦੇ ਅੰਦਰ ਨਾ ਜਿਹੜੀਆਂ ਰੇਖਾਵਾਂ ਹਨ ਨਾ ਉਹਨਾਂ ਨੂੰ ਵੇਖ ਕਰਕੇ ਪੰਡਿਤ ਜੀ ਨੇ ਕੀ ਦੇਖਿਆ ਹੈ ਕਿ ਛਤਰ ਬਣਿਆ ਹੋਇਆ ਏ। ਛਤਰ ਬਾਮ ਮਹਿ ਰੁਚਰ ਸੁਹਾਵਾ, ਸੋ ਜਿਹੜਾ ਹੈ ਖੱਬੇ ਹੱਥ ਵਿੱਚ ਛਤਰ ਬਣਿਆ ਹੋਇਆ ਹੈ, ਤੇ ਇਸ ਪ੍ਰਕਾਰ ਸੱਜੇ ਹੱਥ ਦੇ ਅੰਦਰ ਚੌਰ ਬਣਿਆ ਹੋਇਆ ਏ। ਕੋਮਲ ਗੋਲ ਕਪੋਲ ਸੁਹਾਵਨ, ਬਹੁਤ ਕੋਮਲ ਮਹਾਰਾਜ ਦੀਆਂ ਸੋਹਣੀਆਂ ਗੱਲਾਂ ਸੋਭ ਰਹੀਆਂ ਨੇ। ਉਨਤ ਨਾਸਕਾ ਮੋਦ ਵਢਾਵਨ, ਉੱਚੀ ਨਾਸਕਾ ਬਹੁਤ ਹੀ ਸੁੰਦਰ ਫੱਬ ਰਹੀ ਹੈ। ਅਰਧੰ ਚੰਦਰਾਕਾਰ ਵਿਲਲਾਰੰ, ਮਹਾਰਾਜ ਦਾ ਜਿਹੜਾ ਮਸਤਕ ਹੈ ਨਾ ਅੱਧੇ ਚੰਦਰਮਾ ਦੇ ਆਕਾਰ ਵਰਗਾ ਬੜਾ ਸੁੰਦਰ ਫੱਬ ਰਿਹਾ ਏ। ਧਨ ਪ੍ਰਕਟੀ ਸੁਕਰੰਚ ਬਿਨ ਬਾਰੰ, ਤੇ ਬਿਨਾਂ ਕੇਸਾਂ ਤੋਂ ਜਿਹੜੀਆਂ ਪ੍ਰਕਟੀਆਂ ਨੇ ਭਾਵ ਪ੍ਰਵਟੇ ਹਨ ਉਹ ਬੜੇ ਸੁੰਦਰ ਫੱਬ ਰਹੇ ਨੇ, ਕਿਉਂਕਿ ਅਜੇ ਪਹਿਰ ਰਾਤ ਰਹਿੰਦੀ ਮਹਾਰਾਜ ਦਾ ਪ੍ਰਕਾਸ਼ ਹੋਇਆ ਏ। ਸੁਨ ਕਾਲੂ ਸੁਤ ਤੋਹੇ ਬਚਸ਼ਨ, ਇਸ ਸਮੇਂ ਪੰਡਿਤ ਹਰਦਿਆਲ ਜੀ ਕਹਿਣ ਲੱਗੇ ਸੁਣੋ ਬਾਬਾ ਕਾਲੂ ਜੀ, ਆਪ ਜੀ ਦਾ ਪੁੱਤਰ ਜਿਹੜਾ ਨਾ ਬੜਾ ਵਿਸ਼ੇਸ਼ ਹੈ। ਇਸ ਮਹਿ ਲਖਿਅਤ ਬਤ ਸੋ ਲੱਛਣ, ਇਹਨਾਂ ਦੇ ਅੰਦਰ ਜਿੰਨੇ ਵੀ ਲੱਖਣ ਵੇਖਣ ਨੂੰ ਮਿਲ ਰਹੇ ਆ ਨਾ ਉਹ ਸਧਾਰਨ ਨਹੀਂ ਹਨ, ਬਹੁਤ ਵਿਸ਼ੇਸ਼ ਲੱਛਣ ਹਨ ਇਹਨਾਂ ਦੇ ਸਰੀਰ ਅੰਦਰ। ਕਰ ਤਰਵਾ ਇਹ ਉਰਦ ਆਈ, ਸੋ ਇਸ ਪ੍ਰਕਾਰ ਜਿਹੜੀਆਂ ਹੱਥ ਦੀਆਂ ਤਲੀਆਂ ਦੇ ਉੱਪਰ ਸਭ ਕੁਝ ਉੱਪਰ ਹੀ ਪ੍ਰਗਟ ਦਿਸ ਰਿਹਾ ਏ। ਧਨ ਬਹੁ ਆਏ ਰਖੈ ਢਿੱਗ ਨਾਹੀ, ਬਹੁਤ ਧਨ ਇਹਨਾਂ ਕੋਲ ਆਵੇਗਾ, ਕਿਉਂਕਿ ਇਸ ਤਰ੍ਹਾਂ ਹੀ ਹੁੰਦਾ ਨਾ ਪੰਡਿਤ ਜੀ ਨੂੰ ਪੁੱਛਦੇ ਹੁੰਦੇ ਆ ਮਹਾਰਾਜ ਮੇਰੇ ਕੋਲ ਧਨ ਕਿੰਨਾ ਕੁ ਹੋਊਗਾ, ਕਿੰਨੇ ਕੁ ਸੁੱਖ ਆਊਗੇ, ਇਸ ਤਰ੍ਹਾਂ ਪੁੱਛਦੇ ਹੁੰਦੇ ਆ। ਪੰਡਿਤ ਹਰਦਿਆਲ ਜੀ ਕਹਿੰਦੇ ਆ ਕਿ ਧਨ ਬਹੁਤ ਇਹਨਾਂ ਦੇ ਕੋਲ ਹੋਵੇਗਾ, ਧਨ ਕਿਉਂਕਿ ਸਤਿਗੁਰੂ ਜੀ ਦੀ ਤਾਂ ਮਾਇਆ ਦਾਸੀ ਹੈ, ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਜਿੱਥੇ ਵੀ ਬੈਠ ਜਾਂਦੇ ਧਨ ਦੇ ਤਾਂ ਅੰਬਾਰ ਲੱਗ ਜਾਂਦੇ। ਭਾਈ ਮਰਦਾਨਾ ਜੀ ਮਹਾਰਾਜ ਨੂੰ ਇੱਕ ਵਾਰ ਕਹਿੰਦੇ ਕਿ ਗੁਰੂ ਸਾਹਿਬ ਜੇ ਤੁਸੀਂ ਨਹੀਂ ਲੈਣਾ ਹੁੰਦਾ ਤਾਂ ਮੈਨੂੰ ਮਹਾਰਾਜ ਦੇ ਦਿਆ ਕਰੋ, ਉੱਥੇ ਛੱਡ ਕੇ ਕੋ ਆਪਾਂ ਉੱਠ ਜਾਂਦੇ ਹਾਂ। ਤਾਂ ਮਹਾਰਾਜ ਕਹਿੰਦੇ ਭਾਈ ਮਰਦਾਨਾ ਇਹ ਦੁੱਖ ਰੂਪ ਹੁੰਦਾ, ਕੀ ਕਰਨਾ ਤੂੰ, ਨਹੀਂ ਮਹਾਰਾਜ ਮੈਨੂੰ ਤੁਸੀਂ ਦੇ ਦਿਆ ਕਰੋ, ਆਗਿਆ ਕਰ ਦਿਆ ਕਰੋ। ਸਤਿਗੁਰੂ ਜੀ ਕਹਿੰਦੇ ਚੰਗਾ ਭਾਈ ਮਰਦਾਨਾ, ਫਿਰ ਤੇਰੀ ਇੱਛਾ ਹੈ ਤਾਂ ਰੱਖ ਲੈ। ਜਦੋਂ ਕਿਤੇ ਅੱਗੇ ਮਹਾਰਾਜ ਗਏ ਹੈ ਤੇ ਜੀਆਂ ਨੇ ਬੜਾ ਸਤਿਕਾਰ ਕੀਤਾ ਹੈ, ਬਹੁਤ ਮਹਾਰਾਜ ਜੀ ਦਾ ਮਾਣ ਕੀਤਾ ਤੇ ਉਹਨਾਂ ਭੇਟਾਵਾਂ ਬੜੀਆਂ ਚੜ੍ਹਾਈਆਂ, ਤੇ ਉਹ ਫਿਰ ਪੰਡ ਬੰਨ ਲਈ ਭਾਈ ਮਰਦਾਨਾ ਜੀ ਨੇ। ਤੇ ਜਦੋਂ ਪੰਡ ਬੰਨ ਲਈ ਤੇ ਅੱਗੇ ਜਿਹੜਾ ਕੋਈ ਨਗਰ ਖੇੜਾ ਆਉਣਾ ਸੀ ਉਹ ਚੰਗਾ ਹੀ ਦੂਰ ਤੋਂ 3 ਦਿਨ ਜੰਗਲ 'ਚ ਤੁਰਨਾ ਪਿਆ, ਤੇ ਭਾਈ ਮਰਦਾਨਾ ਜੀ ਕੋਲੋਂ ਪੰਡ ਫਿਰ ਚੱਕੀ ਨਾ ਜਾਏ। ਮਹਾਰਾਜ ਨੇ ਪ੍ਰੇਰਨਾ ਹੀ ਦੇਣੀ ਸੀ ਨਾ ਸੱਚੇ ਪਾਤਸ਼ਾਹ ਨੂੰ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਪੰਡ ਚੱਕੀ ਨਹੀਂ ਜਾਂਦੀ। ਗੁਰੂ ਸਾਹਿਬ ਕਹਿੰਦੇ ਹੁਣੇ ਸੁੱਟ ਦੇ ਤਾਂ ਵੀ ਸੁਖੀ ਹੋ ਜਾਏਗਾ। ਮਹਾਰਾਜ ਮੈਂ ਤਾਂ ਘਰ ਨੂੰ ਲਿਜਾਣੀ ਚਾਹੁੰਦਾ। ਸਤਿਗੁਰੂ ਕਹਿੰਦੇ ਹੈਗੀ ਦੁੱਖ ਰੂਪ, ਜਿੰਨਾ ਵੀ ਚੱਕੇਗਾ ਓਨਾ ਹੀ ਦੁੱਖ ਦੇਗੀ। ਇਸ ਤਰ੍ਹਾਂ ਪੰਡਿਤ ਹਰਦਿਆਲ ਜੀ ਕਹਿੰਦੇ ਮਾਇਆ ਬਹੁਤ ਇਹਨਾਂ ਦੇ ਚਰਨਾਂ ਵਿੱਚ ਵਰੇਗੀ, ਰੱਖੈ ਢਿੱਗ ਨਾਹੀ, ਪਰ ਕੋਲ ਨਹੀਂ ਰੱਖਣਗੇ। ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਇਤਿਹਾਸ ਸੁਣੋਗੇ ਤੁਸੀਂ, ਗਰੀਬ ਨਿਵਾਜ ਨਾਲ ਘਰ ਦੇ ਬਰਤਨ ਵੀ ਬਾਹਰ ਦੇ ਆਉਂਦੇ ਹੁੰਦੇ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਕੋਈ ਚੰਗੀ ਕੰਬਲੀ ਦੇਣੀ ਨਾ, ਬਾਲਕ ਜਦੋਂ ਬਾਲਕਾਂ ਨਾਲ ਖੇਡਣ ਜਾਣਾ ਹੈ ਮਹਾਰਾਜ ਨੇ, ਤਾਂ ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਤਾ ਜੀ ਗਰੀਬ ਨਹੀਂ ਸੀਗੇ, ਬਹੁਤ ਅਮੀਰ ਪਰਿਵਾਰ ਸੀ ਮਹਾਰਾਜ ਜੀ ਦਾ, ਪਟਵਾਰੀ ਦਾ ਕਾਰਜ ਕਰਦੇ ਸਨ ਬਾਬਾ ਕਾਲੂ ਜੀ, ਅਤੇ ਚੰਗੇ ਧਨਾਡਾਂ ਵਿੱਚੋਂ ਉਹਨਾਂ ਦਾ ਨਾਮ ਸੀਗਾ। ਅਤੇ ਪਰ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਚੀਜ਼ ਨਾਲ ਮੋਹ ਨਾ ਸੀ ਕਰਦੇ। ਜਦੋਂ ਕੋਈ ਚੀਜ਼ ਗੁਰੂ ਸਾਹਿਬ ਜੀ ਨੂੰ ਦਿੰਦੇ ਬੜੀ ਸੋਹਣੀ, ਤਾਂ ਮਹਾਰਾਜ ਬਾਹਰ ਫਕੀਰਾਂ ਨੂੰ ਜਾਂ ਸਾਧੂਆਂ ਨੂੰ ਉਹ ਸਤਿਗੁਰੂ ਜੀ ਦੇ ਦਿਆ ਕਰਦੇ। ਅਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਨਾ ਮਾਸੀ ਜੀ ਸੀਗੇ, ਮਾਤਾ ਤ੍ਰਿਪਤਾ ਜੀ ਦੇ ਵੱਡੇ ਭੈਣ ਜੀ, ਉਹ ਇੱਕ ਵਾਰ ਜਦੋਂ ਘਰ ਵਿੱਚ ਆਏ ਹੈ ਤਾਂ ਉਹਨਾਂ ਨੇ ਚੰਗੀਆਂ ਚੀਜ਼ਾਂ ਸੋਹਣੀਆਂ ਲਿਆਂਦੀਆਂ, ਜਿਵੇਂ ਰਿਸ਼ਤੇਦਾਰ ਲਿਆਉਂਦੇ ਹੁੰਦੇ ਆ ਬੱਚਿਆਂ ਵਾਸਤੇ। ਤਾਂ ਉਹ ਜਦੋਂ ਗੁਰੂ ਸਾਹਿਬ ਬਾਹਰ ਖੇਡਣ ਗਏ ਤਾਂ ਉਹ ਚੰਗੀ ਜਿਹੜੀ ਸੀ ਨਾ ਰੇਸ਼ਮੀ
ਉਹ ਵਸਤਰ ਉਹ ਸਤਿਗੁਰੂ ਜੀ ਬਾਹਰ ਦੇ ਆਏ ਤਾਂ ਜਦੋਂ ਘਰ ਪੁੱਛਿਆ ਆਇਆਂ ਨੂੰ ਮਹਾਰਾਜ ਕਹਿੰਦੇ ਉਹ ਤਾਂ ਵਹੀ ਅਸੀਂ ਲੋੜਵੰਦ ਜਿਹੜਾ ਸੀ ਉਹਨੂੰ ਦੇ ਦਿੱਤਾ ਹੈ ਤਾਂ ਫਿਰ ਤਾਂ ਸਮੇਂ ਨਾ ਮਹਾਰਾਜ ਦੇ ਮਾਸੀ ਜੀ ਕਹਿੰਦੇ ਹੈ ਕਿ ਤ੍ਰਿਪਤਾ ਤੈਨੂੰ ਰੱਬ ਨੇ ਪੁੱਤਰ ਤਾਂ ਇੱਕ ਦਿੱਤਾ ਹੈ ਪਰ ਉਹ ਵੀ ਕਮਲਾ ਇਸ ਤਰ੍ਹਾਂ ਕਿਹਾ ਅਤੇ ਸਤਿਗੁਰੂ ਜੀ ਹੱਸ ਪਏ ਮਹਾਰਾਜ ਹੱਸਦੇ ਹੋਏ ਕਹਿੰਦੇ ਚੰਗਾ ਮਾਸੀ ਜੀ ਜਿਹੜਾ ਤੁਹਾਡੀ ਕੁੱਖ ਤੋਂ ਹੋਵੇਗਾ ਸਾਡੇ ਤੋਂ ਵੀ ਵੱਧ ਕਮਲਾ ਹੋਵੇਗਾ ਅਤੇ ਸਾਧ ਸੰਗਤ ਜੀ ਬਾਬਾ ਰਾਮ ਥੰਮਣ ਜੀ ਦਾ ਜਨਮ ਹੋਇਆ ਸੀ ਬਾਬਾ ਰਾਮ ਥੰਮਣ ਜੀ ਮਾਤਾ ਇਸ ਪ੍ਰਕਾਰ ਮਹਾਰਾਜ ਦੇ ਮਾਸੀ ਜੀ ਦੇ ਪੁੱਤਰ ਸੀਗੇ ਤੋ ਇਸ ਪ੍ਰਕਾਰ ਬਾਲ ਗੁੰਦਾਈ ਇੱਕ ਜਿਹੜਾ ਅਸਥਾਨ ਹੈ ਨਾ ਪਾਕਿਸਤਾਨ ਦੇ ਅੰਦਰ ਬਾਬਾ ਰਾਮ ਥੰਮਣ ਸਾਹਿਬ ਜੀ ਦਾ ਅਸਥਾਨ ਗੁਰਦਾਸਪੁਰ ਦੇ ਵਿੱਚ ਵੀ ਹੈਗਾ ਸੋ ਇਸ ਪ੍ਰਕਾਰ ਉਹਨਾਂ ਦੇ ਅਸਥਾਨ 'ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਬਾਲ ਗੁੰਦਾਈ ਗਏ ਸੀ ਤਾਂ ਸਤਿਗੁਰੂ ਜੀ ਨੇ ਉੱਥੇ ਇਹ ਸ਼ਬਦ ਉਚਾਰਿਆ ਸੀ ਉਹਨਾਂ ਦੇ ਮਿਲਾਪ ਵਿੱਚ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣੇ ਆਇਆ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਨਾਲ ਕਈ ਮਿਲਣੀਆਂ ਕੀਤੀਆਂ ਨੇ ਅਤੇ ਉਹਨਾਂ ਨੂੰ ਵਾਹਿਗੁਰੂ ਦੀ ਸਾਖਿਆਤਾ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਰਵਾਈ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸੋ ਸਾਰੇ ਸਰੀਰ ਦੇ ਲੱਛਣ ਆਦਿਕ ਵੇਖ ਕਰਕੇ ਪੰਡਿਤ ਹਰਦਿਆਲ ਜੀ ਕਹਿੰਦੇ ਹੈ ਕਿ ਇਹਨਾਂ ਕੋਲ ਮਾਇਆ ਬਹੁਤ ਆਏਗੀ ਪਰ ਕੋਲ ਨਹੀਂ ਰੱਖਣਗੇ ਸਭ ਵੰਡ ਦਿਆ ਕਰਨਗੇ ਪੜਿਓ ਸਮੁੰਦਰਿਕ ਮੈਂ ਬਹੁਤ ਸੋਧਾ ਮੈਂ ਬੜੀ ਸੋਧ ਕਰਕੇ ਜਿਵੇਂ ਸਾਰੇ ਹੀ ਇਹ ਜੋਤਿਸ਼ ਦੇ ਜਾਂ ਹੋਰ ਵਿਦਿਆ ਦੇ ਗ੍ਰੰਥ ਜੋ ਪੜ੍ਹੇ ਹਨ ਸ਼ੁਭ ਗੁਣ ਸਭ ਇਸ ਮਹਿ ਕਹਿ ਪ੍ਰੋਧਾ ਤੇ ਪੰਡਿਤ ਹਰਦਿਆਲ ਜੀ ਕਹਿੰਦੇ ਸਾਰੇ ਸ਼ੁਭ ਗੁਣ ਪੰਡਿਤ ਜੀ ਦੱਸਦੇ ਨੇ ਕਿ ਬਾਬਾ ਕਾਲੂ ਜੀ ਤੁਹਾਡੇ ਪੁੱਤਰ ਵਿੱਚ ਹਨ ਮਹਿਮਾ ਅਮਿਤ ਮਨ ਹੈ ਮਹਿਮਾਨੀ ਬਹੁਤ ਜ਼ਿਆਦਾ ਮਹਿਮਾ ਆਪਣੇ ਮਨ ਵਿੱਚ ਪੰਡਿਤ ਜੀ ਨੇ ਜਾਣੀ ਹੈ ਅਵਤਾਰ ਸਤ ਚਿੱਤ ਜਾਣੀ ਸੱਚ ਇਸ ਗੱਲ ਨੂੰ ਚਿੱਤ ਵਿੱਚ ਜਾਣ ਲਿਆ ਕਿ ਵਾਕਿਆ ਹੀ ਪਰਮੇਸ਼ਰ ਦਾ ਅਵਤਾਰ ਹਨ ਦਿਜ ਦਰਸਾਏ ਧਾਏ ਢਿਗ ਮਾਤਾ ਤੇ ਸਮੇਂ ਪੰਡਿਤ ਹਰਦਿਆਲ ਜੀ ਨੂੰ ਦਰਸ਼ਨ ਕਰਵਾ ਕਰਕੇ ਨਾ ਦੌਲਤਾਂ ਦਾਈ ਗੁਰੂ ਸਾਹਿਬ ਜੀ ਨੂੰ ਵਸਤਰ ਨਾਲ ਢੱਕ ਕੇ ਮਾਤਾ ਤ੍ਰਿਪਤਾ ਜੀ ਕੋਲ ਲੈ ਆਈ ਦਿਨੋ ਜਾਏ ਜੋ ਸੁੰਦਰ ਤਾਤਾ ਸੁੰਦਰ ਬਾਲਕ ਜਿਹੜਾ ਸੀ ਮਾਤਾ ਤ੍ਰਿਪਤਾ ਜੀ ਨੂੰ ਆ ਕੇ ਦਿੱਤਾ ਨੰਦੀ ਮੁਖਿਅੰ ਸ਼ਰਾਧ ਕਰਵਾਇਓ ਸਾਧ ਸੰਗਤ ਜੀ ਇਸ ਪ੍ਰਕਾਰ ਜਿਹੜੀ ਸੀ ਨਾ ਇਹ ਲੰਗਰ ਆਦਿਕ ਵਰਤਾਉਣ ਦੀ ਰੀਤੀ ਇਹ ਰੀਤੀ ਮਰਿਆਦਾ ਜਿਹੜੀ ਸੀ ਉਸ ਸਮੇਂ ਕਰਵਾਈ ਗਈ ਬੇਦਨ ਬਿਦ ਜੋ ਬਿਪਰ ਬਤਾਇਓ ਜਿਵੇਂ ਬ੍ਰਾਹਮਣ ਦੱਸਦੇ ਆ ਵੇਦਾਂ ਦੀ ਰੀਤੀ ਮੁਤਾਬਕ ਇਹ ਸਾਧ ਸੰਗਤ ਜੀ ਇਸ ਪ੍ਰਕਾਰ ਸਾਰਾ ਕੁਝ ਤਾਂ ਦੱਸ ਰਹੇ ਆ ਕਵੀਰਾਜ ਕਿਉਂਕਿ ਇਸ ਤੋਂ ਪਹਿਲਾਂ ਸਾਰਾ ਕੁਛ ਹੀ ਇਸ ਤਰ੍ਹਾਂ ਹੁੰਦਾ ਸੀਗਾ ਇਹ ਸਾਰਾ ਕੁਝ ਵਿਚਾਰ ਕਰਕੇ ਜਿਹੜੇ ਹਨ ਨਾ ਸ਼ਾਤਰ ਬੁੱਧੀ ਦੇ ਲੋਕ ਉਹ ਕਹਿੰਦੇ ਆ ਜੀ ਜਿਵੇਂ ਹਿੰਦੁਸਤਾਨ ਵਿੱਚ ਬਿਆਨ ਦਿੰਦੇ ਹੈ ਕਿ ਸਿੱਖ ਜਿਹੜੇ ਆ ਹਿੰਦੂਆਂ ਦਾ ਇੱਕ ਅੰਗ ਹਨ ਉਹ ਹਿੰਦੂਆਂ ਵਿੱਚੋਂ ਹਨ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਕਿਹਾ ਕਰਦੇ ਸੀਗੇ ਕਿ ਜੇ ਸਿੱਖ ਹਿੰਦੂਆਂ ਦਾ ਇੱਕ ਅੰਗ ਹਨ ਤਾਂ ਫਿਰ ਤੁਸੀਂ ਸਿੱਖਾਂ ਨੂੰ ਅੱਤਵਾਦੀ ਕਿਉਂ ਕਹਿੰਦੇ ਜੇ ਸਿੱਖ ਹਿੰਦੂਆਂ ਦਾ ਇੱਕ ਅੰਗ ਹੀ ਨੇ ਤਾਂ ਫਿਰ ਸਿੱਖਾਂ ਨੂੰ ਤੁਸੀਂ ਅੱਤਵਾਦੀ ਕਿਉਂ ਗਰਦਾਨਦੇ ਹੋ ਜਦੋਂ ਤਾਂ ਸਿੱਖ ਕਿਸੇ ਗੱਲ ਦੀ ਮੰਗ ਕਰਦੇ ਆ ਕਿ ਸਾਨੂੰ ਬਰਾਬਰ ਦੇ ਸ਼ਹਿਰੀ ਸਮਝੋ ਉਦੋਂ ਕਹਿੰਦੇ ਆ ਜੀ ਸਿੱਖ ਅੱਤਵਾਦੀ ਹਨ ਅਤੇ ਜਦੋਂ ਸਿੱਖ ਚੁੱਪ ਕਰਕੇ ਬੈਠਦੇ ਆਪਣੇ ਹੱਕ ਨਹੀਂ ਮੰਗਦੇ ਉਦੋਂ ਕਹਿੰਦੇ ਆ ਜੀ ਹਿੰਦੂ ਸਿੱਖ ਭਾਈ ਭਾਈ ਹਨ ਇਸ ਤਰ੍ਹਾਂ ਦੇ ਇਹ ਨਾਅਰੇ ਦਿੱਤੇ ਗਏ ਹੈ ਫਿਰ ਇਹ ਜਦੋਂ ਸਟੇਜਾਂ 'ਤੇ ਇਸ ਤਰ੍ਹਾਂ ਦੇ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ ਕਿ ਸਿੱਖ ਹਿੰਦੂਆਂ ਦਾ ਇੱਕ ਹਿੱਸਾ ਹਨ ਕਿਉਂਕਿ ਹਿੰਦੂਆਂ ਵਿੱਚੋਂ ਪੈਦਾ ਹੋਏ ਹੈ ਸਾਧ ਸੰਗਤ ਜੀ ਬੇਸ਼ੱਕ ਕਿਉਂਕਿ ਜਦੋਂ ਤੁਸੀਂ ਵਿਦਵਾਨਾਂ ਦੇ ਵਿਚਾਰ ਸੁਣੋਗੇ ਨਾ ਕਿਸੇ ਸੰਸਕ੍ਰਿਤੀ ਵਿੱਚੋਂ ਹੀ ਕਿਸੇ ਸੰਸਕ੍ਰਿਤੀ ਦਾ ਜਨਮ ਹੁੰਦਾ ਹੈ ਜਿਵੇਂ ਫਰਜ ਦੇ ਤੌਰ 'ਤੇ ਮੈਂ ਇੱਕ ਵਿਦਵਾਨ ਦੇ ਦਿੱਤੇ ਹੋਏ ਜਵਾਬ ਦਾ ਹੀ ਆਪ ਨੂੰ ਸੁਣਾਉਂਦਾ ਹਾਂ ਗਿਆਨੀ ਜੈਲ ਸਿੰਘ ਉਹ ਰਾਸ਼ਟਰਪਤੀ ਰਹੇ ਹੈ ਅਤੇ ਉਹਨਾਂ ਨੇ ਦਿੱਲੀ ਵਿੱਚ ਬੜੀ ਵੱਡੀ ਸਟੇਜ 'ਤੇ ਇਹ ਗੱਲ ਕਹੀ ਕਿ ਸਿੱਖ ਨਾ ਹਿੰਦੂਆਂ ਦਾ ਇੱਕ ਹਿੱਸਾ ਹੈ ਇਹ ਵੱਖਰੀ ਕੌਮ ਨਹੀਂ ਹੈ ਅਤੇ ਉਸ ਸਮੇਂ ਦੇ ਮੌਕੇ ਦੇ ਵਿਦਵਾਨ ਸੱਜਣ ਵੀ ਉੱਥੇ ਬੈਠੇ ਸੀਗੇ ਉਹਨਾਂ ਨੇ ਕਿਹਾ ਕਿ ਇਹ ਕਿਹੜੀਆਂ ਹਾਸੋਹੀਣੀਆਂ ਤੁਸੀਂ ਗੱਲਾਂ ਕਰਦੇ ਆ ਕਿਉਂਕਿ ਚੰਦੂ ਨੂੰ ਦੀਵਾਨ ਬਣਾ ਕਰਕੇ ਵੀ ਉਸ ਸਮੇਂ ਜਹਾਂਗੀਰ ਨੇ ਕਹਾਇਆ ਸੀ ਕਿ ਹਿੰਦੂ ਕੋਈ ਕੌਮ ਨਹੀਂ ਹੈ ਅਤੇ ਉਹ ਜਹਾਂਗੀਰ ਦੇ ਆਖੇ ਲੱਗ ਦੀਵਾਨ ਚੰਦੂ ਵੀ ਉਸ ਸਮੇਂ ਇਹੋ ਜਿਹੀਆਂ ਗੱਲਾਂ ਬੋਲਦਾ ਰਿਹਾ
फिर ते समय वो विद्वान खड़े हो करके कहिंदे कि एक कुजी दे विच मैं दुध पाया ते एक विच दही है, तुसी हुण जिहड़ी कुजी विच दुध है सियाणा वो कहिंदा कि दुध है, ते जिहड़ी कुजी विच दही उहनू कहेगा कि दही है। पर जे कोई ये कही जाए कि नहीं दही भी दुध ही है, फिर तो उहदा मूर्खपुणा ही है ना, ते दही बनदा कित्थों है, दुध तो। जो कुछ संसार विच हैगा सी ना, जिमें साध संगत जी अपने अजकल दे तरीके नाल बहुत छेती आपां समझांगे कि जिहड़ी कोई चीज़ नवीं आउंदी है उहनूं फिर आपां अपडेट करदे हां। जिन्नियां कु कुरीतियां सन ना हिंदू धर्म दे अंदर, बहुत ज़्यादा हिंदुस्तान दे वासी लोग जिहड़े सन ना वो मुसलमान बनते जा रहे सी इन्हां दे तशद्दुद तो, क्योंकि ਇਹ ਤਾਂ ਇੱਕ ਤਾਂ ਕਿਸੇ ਨੂੰ ਵਿੱਦਿਆ ਪੜ੍ਹਨ ਦਾ ਅਧਿਕਾਰ ਹੀ ਨਾ ਸੀ ਸਮਝਦੇ। 12-12 ਸਾਲ ਤੱਕ ਤਾਂ ਵਿੱਦਿਆ ਨਾ ਸੀ ਪੜ੍ਹਾਉਂਦੇ, ਫਿਰ ਇਹ ਸੀ ਕਿ ਜੇ ਸ਼ੂਦਰ ਵਿੱਦਿਆ ਪੜ੍ਹ ਲਵੇ ਤਾਂ ਉਹਦੀ ਜੀਭ ਕੱਟ ਦਿੰਦੇ ਸੀ, ਅਤੇ ਜੇ ਕੋਈ ਗਿਆਨ ਦੀ ਗੱਲ ਸੁਣ ਲਏ ਤਾਂ ਸਿੱਕਾ ਘਾਲ ਕੇ ਉਹਦੇ ਕੰਨ ਬੰਦ ਕਰ ਦਿੰਦੇ ਸੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਜਦੋਂ ਹੁੰਦੀਆਂ, ਫਿਰ ਸਾਧ ਸੰਗਤ ਜੀ ਉਹ ਹਿੰਦੁਸਤਾਨ ਦੇ ਅੰਦਰ ਜਿਹੜੇ ਆ ਸਰਵਰ ਵਰਗੀਆਂ ਜਿਹੜੀਆਂ ਸੀਨਾ ਸਮਾਧੀਆਂ, ਉਹ ਮੜੀਆਂ ਮੱਠ ਜਿਹੜੇ ਸੀ ਉਹ ਚੱਲ ਪਏ, ਨਗਜੇ ਵਰਗੇ ਪੀਰ ਚੱਲ ਪਏ ਜਿਨ੍ਹਾਂ 'ਤੇ ਅੱਜ ਕੱਲ੍ਹ ਤੇਲ ਚੜ੍ਹਾਉਂਦੇ ਆ ਕਈ, ਇਹ ਹਿੰਦੂ ਧਰਮ ਤੋਂ ਕਨਵਰਟ ਹੋਣ ਲੱਗ ਪਏ। ਜਦੋਂ ਇਸ ਤਰ੍ਹਾਂ ਕਨਵਰਟ ਹੋਣ ਲੱਗ ਪਏ ਤਾਂ ਇਹ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਸਭ ਕੁਛ ਇਹ ਫਿਰ ਬਦਲਿਆ ਹੈ। ਗਰੀਬ ਨਿਵਾਜ ਸਤਿਗੁਰੂ ਜੀ ਨੇ ਜਦੋਂ ਅਵਤਾਰ ਧਾਰਿਆ ਨਾ, ਜਿੰਨੀਆਂ ਕੁਰੀਤੀਆਂ ਸਨ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹ ਸਾਰੀਆਂ ਦੂਰ ਕੀਤੀਆਂ, ਸਗੋਂ ਕਿ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇੱਕ ਸਾਫ਼ ਸੁਥਰਾ ਜਿਹੜਾ ਨਾ ਧਰਮ ਸੰਸਾਰ ਨੂੰ ਦਿੱਤਾ ਹੈ, ਅਤੇ ਇਹ ਕੋਈ ਵੀ ਸਿੱਖ ਹੋ ਸਕਦਾ। ਜੇ ਹੁਣ ਇਹ ਕੋਈ ਕਹੇ ਕਿ ਸਿੱਖ ਹਿੰਦੂਆਂ ਦਾ ਇੱਕ ਹਿੱਸਾ ਹੈ, ਤਾਂ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਸ਼ਹੀਦ ਹੋਣ ਲੱਗੇ ਸੀ ਨਾ, ਤਾਂ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਕਿਹਾ ਸੀ ਕਿ ਮਹਾਰਾਜ ਮੈਨੂੰ ਪਤਾ ਹੈ ਕਿ ਆਪ ਤਿਲਕ ਨਹੀਂ ਲਾਉਂਦੇ ਹੋ, ਜੰਜੂ ਨਹੀਂ ਪਹਿਨਦੇ ਹੋ, ਕਿਉਂਕਿ ਸਾਡਾ ਧਰਮ ਸਾਨੂੰ ਇਹ ਆਗਿਆ ਨਹੀਂ ਦਿੰਦਾ। ਆਪ ਇਤਿਹਾਸ ਸੁਣੋਗੇ, ਅੱਗੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ ਪੰਡਿਤ ਹਰਦਿਆਲ ਜੀ ਜਨੇਊ ਜਦੋਂ ਪਾਉਣ ਵਾਸਤੇ ਰਸਮ ਕਰਨ ਲੱਗਣਗੇ ਨਾ, ਤਾਂ ਮਹਾਰਾਜ ਰੋਕ ਦੇਣਗੇ, ਸੱਚੇ ਪਾਤਸ਼ਾਹ ਜੀ ਕਹਿਣਗੇ ਪੰਡਿਤ ਜੀ ਮੈਨੂੰ ਇਹ ਪ੍ਰਵਾਨ ਨਹੀਂ ਹੈਗਾ, ਮੈਨੂੰ ਤਾਂ ਸੱਚਾ ਜਨੇਊ ਦਿਓ ਜਿਹੜਾ ਦਇਆ ਦੀ ਕਪਾਹ ਤੋਂ ਬਣਿਆ ਹੋਵੇ, ਜਿਹਨੂੰ ਸੰਤੋਖ ਦਾ ਵੱਟ ਚੜ੍ਹਿਆ ਹੋਵੇ, ਇਸ ਪ੍ਰਕਾਰ ਦਾ ਮੈਨੂੰ ਜਨੇਊ ਦਿਓ ਕਿ ਜਿਹੜਾ ਪ੍ਰਲੋਕ ਵਿੱਚ ਵੀ ਨਾਲ ਚੱਲੇ, ਇਹ ਜਿਹੜਾ ਤੁਹਾਡਾ ਜਨੇਊ ਹੈ ਇਹ ਤਾਂ ਇੱਥੇ ਸੜ ਜਾਵੇਗਾ, ਬਲ ਜਾਵੇਗਾ, ਗਲ ਜਾਵੇਗਾ, ਇਹ ਨਹੀਂ ਮੈਨੂੰ ਚਾਹੀਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜੋ ਉਪਦੇਸ਼ ਉਸ ਸਮੇਂ ਦਿੱਤਾ ਹੈ, ਅਤੇ ਸਿੱਖਾਂ ਨੇ ਕਦੇ ਵੀ ਆਪਣੇ ਸਰੀਰ 'ਤੇ ਜਨੇਊ ਨਹੀਂ ਧਾਰਨ ਕੀਤਾ ਹੈ, ਅਤੇ ਨਾ ਹੀ ਸਿੱਖ ਮੂਰਤੀ ਪੂਜਕ ਹਨ। ਕਿਸੇ ਵੀ ਥਾਂ 'ਤੇ ਸਿੱਖ ਜਿਹੜੇ ਹੈ ਮੂਰਤੀ ਦੀ ਪੂਜਾ ਨਹੀਂ ਕਰਦੇ, ਕਿਉਂਕਿ ਸਿੱਖ ਸ਼ਬਦ ਦੇ ਪੁਜਾਰੀ ਹੈ। ਇਸ ਕਰਕੇ ਕਿਸ ਤਰ੍ਹਾਂ ਇਹ ਸਿੱਖਾਂ ਨੂੰ ਆਪਣੇ ਵਿੱਚ ਰਲਾਉਂਦੇ ਹੈ, ਸਾਰਾ ਕੁਝ ਹੀ ਸਾਡਾ ਵੱਖਰਾ ਹੈ ਸ਼ੁਰੂਆਤ ਤੋਂ ਲੈ ਕਰਕੇ। ਹਾਂ, ਸਗੋਂ ਸਿੱਖਾਂ ਦੇ ਵਿੱਚੋਂ ਘੜ ਕੇ ਹੀ ਹਿੰਦੂ ਅਤੇ ਮੁਸਲਮਾਨ ਬਣਾਏ ਜਾਂਦੇ। ਜਿਹੋ ਜਿਹਾ ਬੱਚਾ ਜਨਮਦਾ ਨਾ, ਜੇ ਉਹਨੂੰ ਉਸੇ ਤਰ੍ਹਾਂ ਹੀ ਦੇ ਰਹਿਣ ਦਿਓ, ਉਹਦੇ ਵਿੱਚ ਕੋਈ ਵੀ ਤਬਦੀਲੀ ਨਾ ਕਰੋ, ਤਾਂ ਫਿਰ ਤੁਰਿਆ ਜਾਂਦਾ ਹੋਵੇ ਤਾਂ ਉਹਨੂੰ ਕੋਈ ਨਹੀਂ ਕਹੇਗਾ ਕਿ ਹਿੰਦੂ ਹੈ ਮੁਸਲਮਾਨ ਹੈ, ਸਾਰੇ ਕਹਿਣਗੇ ਸਰਦਾਰ ਜੀ ਜਾ ਰਹੇ। ਜਦੋਂ ਕੇਸਾਂ ਦੀ ਕਰ ਦਿੰਦੇ ਆ ਬੇਅਦਬੀ, ਅਤੇ ਸਾਧ ਸੰਗਤ ਜੀ ਉਸ ਸਮੇਂ ਲਵਾਂ ਕੱਟਣ ਨਾਲ ਤਾਂ ਮੁਸਲਮਾਨ ਬਣ ਜਾਂਦੇ ਹੈ, ਕੇਸਾਂ ਦੀ ਬੇਅਦਬੀ ਕਰਨ ਨਾਲ ਹਿੰਦੂ ਬਣ ਜਾਂਦੇ ਹੈ, ਬਾਅਦ ਵਿੱਚ ਕੈਂਚੀ ਨਾਲ ਸਭ ਕੁਝ ਬਣਦਾ ਹੈ। ਵਜੂਦ ਰੂਪ ਵਿੱਚ ਤਾਂ ਸਿੱਖ ਹੈ, ਮੁੱਢ ਸਿੱਖ ਹੈ, ਇਸ ਕਰਕੇ ਜਿਹੜੀ ਸੱਚਾਈ ਹੈ ਉਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਹਾਂ, ਇਹ ਵੱਖਰੀ ਗੱਲ ਹੈ ਕਿ ਉਹ ਤਾਂ ਇੰਨਾ ਜ਼ਿਆਦਾ ਇਸ ਸਮੇਂ ਉਹਨਾਂ ਦੇ ਦਿਮਾਗ ਵਿਗੜੇ ਹੋਏ ਹੈ, ਉਹ ਕਹਿੰਦੇ ਹਿੰਦੁਸਤਾਨ ਵਿੱਚ ਜਿਹੜੇ ਰਹਿੰਦੇ ਮੁਸਲਮਾਨ ਈਸਾਈ ਸਿੱਖ ਸਭ ਹਿੰਦੂ ਰਾਸ਼ਟਰ ਬਣਾ ਦੇਣਾ ਅਸੀਂ, ਇਹ ਸਭ ਹਿੰਦੂ ਹੈਗੇ, ਕਿਉਂਕਿ ਹਿੰਦੁਸਤਾਨ ਨਾਮ ਹੈ, ਅਤੇ ਜਿਹੜੇ ਹਿੰਦੁਸਤਾਨ ਦੇ ਵਿੱਚੋਂ ਹਿੰਦੂ ਬਾਹਰ ਰਹਿੰਦੇ ਹੈ ਉਹਨਾਂ ਨੂੰ ਕੀ ਬਣਾਓਗੇ।
ਬਾਹਰ ਵੀ ਰਹਿੰਦੇ ਹਿੰਦੂ ਨੇਪਾਲ ਵਿੱਚ ਕਿੰਨੇ ਹਿੰਦੂ ਰਹਿੰਦੇ ਹਿੰਦੂਆਂ ਦਾ ਮੁੱਖ ਮੰਦਿਰ ਨੇਪਾਲ ਵਿੱਚ ਵੀ ਹੈਗਾ ਉੱਥੇ ਬਹੁਤ ਆਤ ਵਿੱਚ ਹਿੰਦੂ ਰਹਿੰਦੇ ਹਨ ਉਹਨਾਂ ਨੂੰ ਕਿਹੜੇ ਰਾਸ਼ਟਰ ਵਿੱਚ ਇਹ ਰਲਾਉਣਗੇ ਸਤਿ ਸੰਗਤ ਜੀ ਇਹਨਾਂ ਦੀਆਂ ਕੁਰੀਤੀਆਂ ਕਰਕੇ ਹੀ ਜਿਹੜਾ ਨਾ ਇਹਨਾਂ ਦੇ ਇਹ ਐਸੇ ਵਤੀਰੇ ਕਰਕੇ ਹੀ ਪਾਕਿਸਤਾਨ ਦਾ ਜਨਮ ਹੋਇਆ ਬੰਗਲਾਦੇਸ਼ ਵਰਗੇ ਦੇਸ਼ਾਂ ਦਾ ਜਨਮ ਹੋਇਆ ਅਤੇ ਜਿਨ੍ਹਾਂ ਨੂੰ ਫਿਰਕਾ ਪ੍ਰਸਤ ਕਹਿੰਦੇ ਹੈ ਸਦਾ ਲਈ ਉਹਨਾਂ ਨੇ ਦੇਸ਼ ਵਾਸਤੇ ਜੰਗ ਕੀਤੀ ਹੈ ਦੇਸ਼ ਵਾਸਤੇ ਲੜੇ ਹੈ ਜਿਨ੍ਹਾਂ ਸਿੱਖਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ ਹੁਣ ਆ ਜੂਨ ਦਾ ਸਮਾਂ ਆਉਣਾ ਹੈ 1984 ਦਾ ਆਪਾਂ ਘੱਲੂਘਾਰਾ ਮਨਾਉਣਾ ਹੈ ਅਤੇ ਅਜੇ ਤੱਕ ਤਕਰੀਬਨ 30 ਸਾਲ ਤੋਂ ਉੱਤੇ ਦਾ ਸਮਾਂ ਬਤੀਤ ਹੋ ਗਿਆ ਅਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ 'ਤੇ ਹੋਏ ਹਮਲੇ ਦੀਆਂ ਜਿਹੜੀਆਂ ਨਾ ਗੱਲਾਂ ਉਹ ਤੱਥ ਬਾਹਰ ਨਹੀਂ ਕੱਢਦੀ ਕਿਉਂਕਿ ਅਜੇ ਤੱਕ ਉਹ ਸਰੀਰ ਕਈ ਹੈਗੇ ਜਿਹੜੇ ਆਪ ਵਿੱਚ ਫਸਦੇ ਹਨ ਫਿਰ ਮੇਰੇ ਕੋਲ ਬੜੇ ਪ੍ਰਮਾਣ ਨੇ ਵਿਦਵਾਨਾਂ ਦੀਆਂ ਵੀ ਤੁਸੀਂ ਇੰਟਰਵਿਊਆਂ ਸੁਣ ਸਕਦੇ ਹੋ ਬੜਾ ਕੁਝ ਵੀ ਨੈੱਟ 'ਤੇ ਵੀ ਪਿਆ ਹੋਇਆ ਹੈ ਪਰ ਜਿਹੜੇ ਤੱਥ ਹਨ ਨਾ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖਾਂ ਦੇ ਕੋਈ ਵਰੰਟ ਜਾਰੀ ਹੋਏ ਜਿਸ ਸਮੇਂ ਹਮਲਾ ਹੋਇਆ ਜਾਂ ਕਿਸੇ ਪ੍ਰਕਾਰ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ ਜਾਂ ਕਿਸੇ ਪ੍ਰਕਾਰ ਦਾ ਕੋਈ ਮੁਕੱਦਮਾ ਦਰਜ ਹੋਇਆ ਇੱਕ ਸਿੱਖਾਂ ਦੀ ਜਿਹੜੀ ਹੈ ਨਾ ਆਇਡੈਂਟੀ ਨੂੰ ਖਤਮ ਕਰਨ ਲਈ ਇਹ ਸਾਰਾ ਕੁਛ ਕੀਤਾ ਗਿਆ ਜਦੋਂ ਤੁਸੀਂ ਵਾਚੋਗੇ ਇਹ ਨਹੀਂ ਕਿ ਉਸ ਸਮੇਂ ਕੋਈ ਸਿੱਖ ਮੁੱਖ ਆਫਿਸਰ ਨਹੀਂ ਸੀ ਹੈਗੇ IAS ਆਫਿਸਰ ਸਨ ਸਿੱਖ ਉਸ ਸਮੇਂ ਦੇ ਉਹ ਬੜੇ ਗੌਰ ਨਾਲ ਸਭ ਕੁਝ ਵੇਖ ਰਹੇ ਸਨ ਅਤੇ ਅੱਜ ਕੱਲ੍ਹ ਉਹਨਾਂ ਸਾਰਿਆਂ ਦੀਆਂ ਜੇ ਗੱਲਾਂ ਸੁਣੋ ਤਾਂ ਉਹਨਾਂ ਦੇ ਵਿਊ ਲੈਣ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਕਾਰਨ ਇੱਕੋ ਇੱਕ ਸੀਗਾ ਹਿੰਦੁਸਤਾਨ ਦੀ ਜਿਹੜੀ ਹਿੰਦੂ ਸਰਕਾਰ ਹੈ ਕਿ ਇਹ ਸਿੱਖ ਜਿਹੜੇ ਆ ਇਸ ਰੂਪ ਵਿੱਚ ਨਹੀਂ ਰਹਿਣ ਦੇਣੇ ਇਹਨਾਂ ਨੂੰ ਮਲੀਆ ਮੇਟ ਕਰ ਦੇਣਾ ਹੈ ਇਸ ਤਰ੍ਹਾਂ ਦੇ ਇਰਾਦੇ ਦੇ ਨਾਲ ਇਹ ਸਾਰਾ ਕੁਛ ਸਾਹਮਣੇ ਆਇਆ ਜਿੱਥੇ ਬੀਬੀਆਂ ਨੂੰ ਬੱਚਿਆਂ ਨੂੰ ਬਜ਼ੁਰਗਾਂ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਅਤੇ ਤੁਸੀਂ ਇਹ ਤੱਥ ਬਹੁਤ ਵਾਰੀ ਸੁਣੇ ਹੋਣਗੇ ਪਰ ਬੜੀ ਬਰੀਕੀ ਨਾਲ ਵਾਚਣਾ ਕਿ ਇਹ ਸਾਰਾ ਕੁਛ ਹੋਇਆ ਕਿਉਂ ਇਸ ਨੂੰ ਅਜੇ ਤੱਕ ਵੀ ਜਨਤਕ ਨਹੀਂ ਕਰਦੇ ਪਏ ਕਿ ਉੱਥੋਂ ਕੀ ਕੁਛ ਪ੍ਰਾਪਤ ਹੋਇਆ ਅਤੇ ਕਿਸ ਤਰ੍ਹਾਂ ਸਾਰਾ ਕੁਛ ਹੋਇਆ ਇਨਕੁਆਰੀਆਂ ਹੋ ਸਕਦੀਆਂ ਅਤੇ ਕਿਸ ਤਰ੍ਹਾਂ ਜਿਹੜੀਆਂ ਸਨ ਨਾ ਲਾਸ਼ਾਂ ਉਠਾ ਕਰਕੇ ਫਿਰ ਸ਼ਮਸ਼ਾਨ ਘਾਟ ਦੇ ਅੰਦਰ ਲਿਜਾਈਆਂ ਗਈਆਂ ਉਹ ਸਾਰਾ ਤੱਥ ਹੈਗੇ ਸਰਕਾਰੀ ਰਿਕਾਰਡ ਹੈਗੇ ਅਤੇ ਪਰ ਉਹਨਾਂ ਨੂੰ ਜਨਤਕ ਨਹੀਂ ਕਰਦੇ ਹਨ ਕਿਉਂਕਿ ਉਹ ਸੋਚਦੇ ਹੈ ਕਿ ਇਸ ਦੀ ਇਨਕੁਆਰੀ ਵਿੱਚ ਅਜੇ ਵੀ ਅਕਾਲੀ ਲੀਡਰਸ਼ਿਪ ਵਿੱਚ ਉਹ ਲੋਕ ਹਨ ਜਿਨ੍ਹਾਂ ਨੇ ਉਸ ਸਮੇਂ ਗਦਾਰੀਆਂ ਕੀਤੀਆਂ ਸੀ ਉਹ ਫਸ ਜਾਣਗੇ ਲੋਕਾਂ ਦੇ ਸਾਹਮਣੇ ਚਿਹਰੇ ਨੰਗੇ ਹੋ ਜਾਣਗੇ ਇਸ ਤਰ੍ਹਾਂ ਸਿੱਖ ਕੌਮ ਨੂੰ ਹਿੰਦੂਆਂ ਦਾ ਇੱਕ ਹਿੱਸਾ ਕਹਿਣਾ ਜਿਹੜਾ ਨਾ ਉਹ ਸਾਧ ਸੰਗਤ ਜੀ ਕੇਵਲ ਸਿੱਖਾਂ ਨੂੰ ਨਹੀਂ ਕਹਿੰਦੇ ਹਨ ਉਹ ਤਾਂ ਸਾਰਿਆਂ ਨੂੰ ਹੁਣ ਕਹੀ ਜਾਂਦੇ ਆ ਕਿ ਹਿੰਦੂ ਰਾਸ਼ਟਰ ਬਣਾ ਦੇਣਾ ਹੈ ਪਰ ਬਾਕੀ ਤਾਂ ਭਾਵੇਂ ਆਪਣੇ ਵਿੱਚ ਉਹ ਰਲਾ ਲੈਣ ਸਿੱਖਾਂ ਨੂੰ ਕਿਵੇਂ ਰਲਾਉਣਗੇ ਜਿੰਨਾ ਚਿਰ ਸਿੱਖੀ ਸਰੂਪ ਹੈ ਪਰ ਇਹ ਹੈ ਕਿ ਸਿੱਖੀ ਸਰੂਪ ਨੂੰ ਨਾਸ਼ ਕਰਨ ਲਈ ਇਹ ਨਸ਼ਿਆਂ ਦਾ ਦਰਿਆ ਪੰਜਾਬ ਵਿੱਚ ਵਗਾਇਆ ਹੈ ਕਿੰਨੇ ਨਸ਼ਿਆਂ ਦੀ ਜਿਹੜੀ ਹੈ ਇੱਕ ਜੰਗ ਦਾ ਹਿੱਸਾ ਹੁੰਦਾ ਹੈ ਕਿ ਜਵਾਨੀ ਨੂੰ ਨਸ਼ਿਆਂ ਵਿੱਚ ਬਰਬਾਦ ਕਰ ਦੇਣਾ ਪਰ ਫਿਰ ਵੀ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਕਿਰਪਾ ਹੈ ਕਿ ਨੌਜਵਾਨ ਜਿਹੜੇ ਆ ਉਹ ਜਾਗ ਰਹੇ ਹੈ ਅਤੇ ਬਿਨਾਂ ਲੀਡਰ ਤੋਂ ਉਹ ਆਪਣਾ ਜਿਹੜਾ ਨਾ ਸਾਧ ਸੰਗਤ ਜੀ ਸੰਘਰਸ਼ ਕਰ ਰਹੇ ਹੈ ਲੀਡਰ ਤੋਂ ਰਹਿਤ ਹੈ ਅੱਜ ਕੌਮ ਭਾਵੇਂ ਕਿਉਂਕਿ ਤੁਸੀਂ ਵੇਖਦੇ ਹੋ ਮੇਰਾ ਵਿਸ਼ਾ ਨਹੀਂ ਸੀ ਇਹ ਸਮਾਪਤੀ ਕਰ ਦਿਆਂਗਾ ਹੁਣੇ ਹੀ ਜਿਹੜੀ ਸਿੱਖ ਕੌਮ ਹੈ ਇਸ ਸਮੇਂ ਬਹੁਤ ਥਾਵਾਂ ਤੋਂ ਨੁਕਸਾਨ ਪਹੁੰਚ ਚੁੱਕਾ ਹੈ ਰਹਿਨੁਮਾਈ ਨਹੀਂ ਹੈ ਸ਼੍ਰੋਮਣੀ ਕਮੇਟੀ ਦੇ ਹਾਲਾਤ ਚੰਗੇ ਨਹੀਂ ਹਨ ਤਖਤਾਂ ਦੇ ਜਥੇਦਾਰ ਜਿਹੜੇ ਸਨ ਉਹਨਾਂ ਨੂੰ ਵੀ ਸਾਧ ਸੰਗਤ ਜੀ ਕੌਮ ਦੇ ਅੰਦਰ ਬਹੁਤ ਜਿਹੜੀ ਹੈ ਹੇਠੀ ਕਰਵਾ ਦਿੱਤੀ ਗਈ ਇਸ ਤਰ੍ਹਾਂ ਨਾ ਤਾਂ ਕੌਮ ਹੁਣ ਕਿਸੇ ਜਥੇਦਾਰ ਦੀ ਹੀ ਅਗਵਾਈ ਜਿਹੜੀ ਹੈ ਉਹ ਕਬੂਲਦੀ ਹੈ ਕਿਉਂਕਿ ਉਹ ਅਗਵਾਈ ਦੇ ਯੋਗ ਹੀ ਨਹੀਂ ਰਹੇ ਹਾਲਾਤ ਐਸੇ ਬਣ ਗਏ ਪਰ ਇਹ ਸਮਝਣਾ ਜਾਗਰਤੀ ਹੋਣੀ ਚਾਹੀਦੀ ਹੈ ਇਹਨਾਂ ਗੱਲਾਂ ਕਰਕੇ ਕਿ ਸਿੱਖ ਹਿੰਦੂਆਂ ਦਾ ਹਿੱਸਾ ਹਨ ਸਿੱਖ ਹਿੰਦੂਆਂ ਦਾ ਹਿੱਸਾ ਨਹੀਂ ਸਿੱਖ ਵੱਖਰੀ ਕੌਮ ਹੈ ਭਾਈ ਗੁਰਦਾਸ ਸਾਹਿਬ ਨੇ ਕਿਹਾ ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਕੁਝ ਸਾਨੂੰ ਦਿੱਤਾ ਹੈ ਜੋ ਚਿੰਨ੍ਹ ਸਾਡੇ ਕੋਲ ਹਨ ਉਹ ਉਸ ਕੌਮ ਕੋਲ ਨਹੀਂ ਹੈ ਇਸ ਕਰਕੇ ਸਿੱਖ ਇੱਕ ਵੱਖਰੀ ਕੌਮ ਹੈ ਹਿੰਦੂਆਂ ਦਾ ਹਿੱਸਾ ਨਹੀਂ ਹਨ ਸੋ ਇਹ ਕਦਾਚਿਤ ਵੀ ਆਪਣੇ ਮਨ ਦੇ ਅੰਦਰ ਜਿਹੜਾ ਨਾ ਸਿੱਖ ਨੂੰ ਜਾਗਰਤੀ ਸਹਿਤ ਸੁਚੇਤ ਰਹਿਣਾ ਚਾਹੀਦਾ ਭਾਵੇਂ ਕਿ
ਜਿਹੜੇ ਹੈ ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਕਿ ਕੈਪਟਨ, ਉਹਨੇ ਵੀ ਬਿਆਨ ਦਿੱਤਾ ਸੀ, ਕਹਿੰਦਾ ਜੀ 500 ਸਾਲ ਤੋਂ ਪਹਿਲਾਂ ਸਿੱਖ ਕੀ ਸੀਗਾ। ਉਹਨੂੰ ਇਹ ਪੁੱਛੇ ਕਿ ਤੂੰ ਆਪਣੇ ਜਨਮ ਤੋਂ ਪਹਿਲਾਂ ਕਿੱਥੇ ਸੀਗਾ, ਹੈਗਾ ਜਾਬ ਜਵਾਬ ਕੋਈ ਕਿ ਤੇਰਾ ਜਦੋਂ ਜਨਮ ਨਹੀਂ ਸੀ ਹੋਇਆ ਉਦੋਂ ਤੂੰ ਕਿੱਥੇ ਸੀਗਾ। ਸਾਡਾ ਜਨਮ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਹੋਇਆ। ਅਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ, ਮੈਂ ਜ਼ਿਕਰ ਕੀਤਾ ਸੀ, ਮਾਰਿਆ ਸ਼ਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਸਤਿਗੁਰੂ ਜੀ ਨੇ ਸਿੱਖੀ ਪੰਥ ਦਾ ਜਨਮ ਕੀਤਾ ਹੈ, ਇਸ ਕਰਕੇ ਅਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹਾਂ, ਕਿਸੇ ਹੋਰ ਦੇਵੀ ਦੇਵਤੇ ਦੇ ਸਿੱਖ ਨਹੀਂ ਹਾਂ ਅਤੇ ਨਾ ਹੀ ਅਸੀਂ ਕਿਸੇ ਹੋਰ ਦੇ ਪੂਜਕ ਹਾਂ, ਕੇਵਲ ਅਤੇ ਕੇਵਲ ਅਸੀਂ 10 ਪਾਤਸ਼ਾਹੀਆਂ ਦੇ ਪੂਜਕ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਇਸ਼ਟ ਦੇਵ ਨੇ, ਹੋਰ ਕੋਈ ਸਾਡੇ